हेलो दोस्तों, थोड़ा साडे चैनल च बहुत बहुत स्वागत है। साडे नाल जुड़े रहने लई, बने रहने लई थोड़ा धन्यवाद। आए दिन अस तो नवी नोटिफिकेशन दिने, भावें किसी रिजल्ट नूं लैके होवे, टीचर बेस कोई न्यूज़ होवे, या फिर कोई नवी गवर्नमेंट जॉब की कोई जानकारी होवे, तां जिहड़े भी कैंडिडेट आ चुके हैं जी, बहुत बहुत स्वागत है उन्होंने। लाइव मॉक टेस्ट नंबर 116 दे विच तां जिहड़े भी कैंडिडेट आ चुके हैं जी, तां बहुत बहुत स्वागत है जी। वीडियो लाइक शेयर कर दियो, फिर आप शुरू करांगे जी आज का अपना लाइव मॉक टेस्ट। जिहड़े भी कैंडिडेट आ चुके हैं, गुरप्रीत सिंह जी, निशु जी, गुरप्रीत सिंह जी, हैप्पी होली जी सारिआं नूं। राजविंदर कौर जी, बहुत बहुत स्वागत है जी सारिआं दा। जिहड़े भी कैंडिडेट आ चुके हैं अज दे लाइव मॉक टेस्ट दे विच, तां पवन कुमार जी, निशु जी, गुरमेल सिंह जी, बहुत बहुत स्वागत है गुरमेल सिंह जी, पुनीत सग्गू जी, राजविंदर कौर जी, रमन जी, अनुराधा जी, सीताराम जी, जपिंदर कंबोज जी, रमन गरेवाल जी, बहुत बहुत स्वागत है जी सारिआं दा। जिहड़े भी कैंडिडेट आ चुके हैं लाइव मॉक टेस्ट दे विच, रमनदीप जी, सरोज जी, बहुत बहुत स्वागत है जी सारिआं दा, राजविंदर कौर जी, धर्मिंदर जी, बहुत बहुत स्वागत है। जिहड़े भी कैंडिडेट आ चुके हैं जी लाइव मॉक टेस्ट दे विच, रणवीर कुमार जी, सरोज जी, बहुत वधिया। तुसीं सुनाओ सारे, तुहाडी होली किवें रही? जीत कौर जी, बहुत बहुत स्वागत है जी, किवें रही होली, किन्नी कु मनाई अज तुसीं होली, तां जरूर दसो जी। सीताराम जी, बर्थडे दियां बहुत बहुत शुभकामनावां, बहुत बहुत शुभकामनावां बर्थडे दियां। गुरवीर कौर जी, मनीष जी, मोना जी, निशु जी, मोनिका गिरधर जी, गुरमेल जी, मनीष जी, तां अज होली भी है जी, उन्हां दा बर्थडे भी है सीताराम जी दा। तां जिहड़े भी कैंडिडेट आ चुके है जी, बहुत बहुत स्वागत है। नो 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 मनीष जी नो, तां बहुत वधिया जी जिहड़े भी कैंडिडेट आ चुके है, गुरवीर कौर जी, सरोज जी, मोनिका जी, राजविंदर कौर जी, मनीष जी। तो यही फोटो आज तुझे कम्युनिटी भी देखी होनी है। तो कमलदीप जी, बहुत बहुत स्वागत है जी, जेड़े भी कैंडिडेट आ चुके लाइव मॉक टेस्ट दे विच। तो शुरू करांगे जी अज दा लाइव मॉक टेस्ट। जिहड़े भी कैंडिडेट आ चुके हैं जी लाइव मॉक टेस्ट, कमलदीप जी थानू भी सारिआं नू मेरे वल्लों फिर तो होली दियां बहुत बहुत वधाइयां जी। तो शुरू करांगे जी। यस यस मनीष जी, यस। बहुत वधिया सुमन वाला जी, तुसी सुनाओ। तारा तन जी, बहुत बहुत स्वागत है। तो शुरू करते हैं जी मॉक टेस्ट। फिर तो वही अंदाज, शुरू करते हैं जी। फर्स्ट क्वेश्चन है, देखो जी फर्स्ट क्वेश्चन, ਪੌਦਿਆਂ ਅਤੇ ਪਸ਼ੂਆਂ ਵਿਚਲੀ ਉਹ ਕਿਹੜੀ ਖੂਬੀ ਹੁੰਦੀ ਹੈ ਜੋ ਉਹਨਾਂ ਨੂੰ ਹਰੇਕ ਤਰ੍ਹਾਂ ਦੀਆਂ ਵਾਤਾਵਰਨਕ ਹਾਲਤਾਂ ਵਿੱਚ ਜ਼ਿੰਦਾ ਰੱਖਦੀ ਹੈ? ਆਪਸ਼ਨ ਏ ਉਹਨਾਂ ਦੀ ਵਿਸ਼ੇਸ਼ ਨਸਲ, ਆਪਸ਼ਨ ਬੀ ਅਨੁਕੂਲਤਾ ਦਾ ਗੁਣ, ਆਪਸ਼ਨ ਸੀ ਵਿਕਾਸ ਦਾ ਸਿਧਾਂਤ, ਆਪਸ਼ਨ ਡੀ ਸਾਰੇ ਹੀ। ਕੀ ਆਏਗਾ? ਗੁੱਡ ਈਵਨਿੰਗ ਜੀ। सरगुण कौर जी, गुड इवनिंग जी। तो शुरू करते हैं जी, क्या आएगा जी? ऑप्शन ए, ऑप्शन बी, ऑप्शन सी, ऑप्शन डी। पौद्या ते पशुआ विचली ओ केड़ी खूबी हुंदी है जड़ी हरेक तरह दियां वातावरणिक हालतां विच जिंदा रखती है उन्हां नूं? की आएगा? ऑप्शन ए, ऑप्शन बी, ऑप्शन सी, ऑप्शन डी। तो पैरी बराड़ जी, हैप्पी होली जी।
ਸਾਰਿਆਂ ਨੂੰ ਜੀ ਕੀ ਆਏਗਾ ਦੱਸੋ ਜੀ। ਤਾਂ ਰਾਈਟ ਆਪਸ਼ਨ ਹੈ ਜਿਹੜੇ ਵੀ ਕੈਂਡੀਡੇਟ ਕਹਿ ਰਹੇ ਹੈ ਕਿ ਪੌਦਿਆਂ ਅਤੇ ਪਸ਼ੂਆਂ ਵਿਚਲੀ ਉਹ ਕਿਹੜੀ ਖੂਬੀ ਹੈ ਜੋ ਹਰੇਕ ਤਰ੍ਹਾਂ ਦੀਆਂ ਵਾਤਾਵਰਨਕ ਹਾਲਤਾਂ ਵਿੱਚ ਜ਼ਿੰਦਾ ਰੱਖਦੀ ਹੈ। ਰਾਈਟ ਆਪਸ਼ਨ ਆਪਸ਼ਨ ਨੰਬਰ ਬੀ ਅਨੁਕੂਲਤਾ ਦਾ ਗੁਣ। ਤਾਂ ਆਪਸ਼ਨ ਨੰਬਰ ਕੀ ਆਏਗਾ ਜੀ ਬੀ ਅਨੁਕੂਲਤਾ ਕਿ ਜਿਸ ਤਰ੍ਹਾਂ ਦਾ ਵਾਤਾਵਰਨ ਹੋਵੇ ਉਸ ਤਰ੍ਹਾਂ ਨਾਲ ਅਨੁਕੂਲ ਹੋ ਜਾਂਦੇ ਹੈ ਪੌਦੇ ਅਤੇ ਪਸ਼ੂ। ਤਾਂ ਬਿਲਕੁਲ ਜੀ ਆਪਸ਼ਨ ਨੰਬਰ ਬੀ ਆਏਗਾ ਬਿਲਕੁਲ ਰਾਈਟ। ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ ਜੀ ਬਿਲਕੁਲ ਰਾਈਟ ਦੱਸ ਰਹੇ ਨੇ। ਸੁਖਚੈਨ ਸਿੰਘ ਜੀ ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਵਧੀਆ ਜੀ ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ। ਨੈਕਸਟ ਕਰਦੇ ਹਾਂ ਜੀ ਆਪਾਂ, ਦੇਖੋ ਜੀ ਨੈਕਸਟ। ਪਰਮਿੰਦਰ ਕੌਰ ਜੀ ਗੁੱਡ ਈਵਨਿੰਗ ਜੀ। ਦੇਖੋ ਜੀ ਪੀਣ ਵਾਲੇ ਪਾਣੀ ਵਿੱਚ ਕਿਸ ਰਸਾਇਣ ਦੀ ਬਹੁਤਾਤ ਕਰਕੇ ਦੰਦਾਂ ਦੀਆਂ ਬਿਮਾਰੀਆਂ ਹੁੰਦੀਆਂ ਹਨ? ਆਪਸ਼ਨ ਏ ਮਰਕਰੀ, ਆਪਸ਼ਨ ਬੀ ਲੈਡ, ਆਪਸ਼ਨ ਸੀ ਫਲੋਰਾਈਡ, ਆਪਸ਼ਨ ਡੀ ਕੋਈ ਰਸਾਇਣ ਨਹੀਂ। ਤਾਂ ਪੀਣ ਵਾਲੇ ਪਾਣੀ ਦੇ ਵਿੱਚ ਕਿਹੜਾ ਰਸਾਇਣ ਦੀ ਬਹੁਤਾਤ ਕਰਕੇ ਦੰਦਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ, ਕੀ ਆਏਗਾ? ਆਪਸ਼ਨ ਏ, ਆਪਸ਼ਨ ਬੀ, ਆਪਸ਼ਨ ਸੀ, ਆਪਸ਼ਨ ਡੀ, ਕੀ ਆਏਗਾ ਦੱਸੋ ਜੀ। ਜਿਹੜੇ ਵੀ ਕੈਂਡੀਡੇਟ ਕਹਿ ਰਹੇ ਹੈ ਤਾਂ ਜ਼ਰੂਰ ਦੱਸੋ ਕੀ ਆਏਗਾ ਜੀ। ਏ ਆਏਗਾ, ਬੀ ਆਏਗਾ, ਸੀ ਆਏਗਾ ਜਾਂ ਡੀ ਆਏਗਾ? ਰਾਈਟ ਆਪਸ਼ਨ ਹੈ ਆਪਸ਼ਨ ਨੰਬਰ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ ਜੀ ਜ਼ਰੂਰ ਦੱਸੋ। ਤਾਂ ਰਾਈਟ ਆਪਸ਼ਨ ਆਪਸ਼ਨ ਨੰਬਰ ਸੀ ਫਲੋਰਾਈਡ। ਫਲੋਰਾਈਡ ਇੱਕ ਇਹੋ ਜਿਹਾ ਰਸਾਇਣ ਹੈ ਜੋ ਪਾਣੀ ਦੇ ਵਿੱਚ ਜ਼ਿਆਦਾ ਹੋ ਜਾਵੇ ਤਾਂ ਦੰਦਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ। ਫਲੋਰਾਈਡ ਬਿਲਕੁਲ ਰਾਈਟ ਹੈ ਆਪਸ਼ਨ ਨੰਬਰ ਸੀ। ਤਾਂ ਬਿਲਕੁਲ ਬਿਲਕੁਲ ਜੀ ਆਪਸ਼ਨ ਨੰਬਰ ਸੀ ਆਏਗਾ, ਬਿਲਕੁਲ ਰਾਈਟ। ਜਿਹੜੇ ਵੀ ਕੈਂਡੀਡੇਟ ਕਹਿ ਰਹੇ ਆਪਸ਼ਨ ਨੰਬਰ ਸੀ ਬਿਲਕੁਲ ਰਾਈਟ ਹੈ ਜੀ ਆਪਸ਼ਨ ਨੰਬਰ ਸੀ। ਯਾਦ ਰੱਖਿਓ ਵੈਰੀ ਵੈਰੀ ਮੋਸਟ ਇੰਪੋਰਟੈਂਟ ਕੁਐਸਚਨ ਹੈ ਸਾਰੇ ਮੋਕ ਟੈਸਟ ਦੇ। ਤਾਂ ਬਿਲਕੁਲ ਜੀ ਆਪਸ਼ਨ ਨੰਬਰ ਕੀ ਆਏਗਾ, ਸੀ ਆਏਗਾ। ਤਾਂ ਜਿਹੜੇ ਵੀ ਕੈਂਡੀਡੇਟ ਕਹਿ ਰਹੇ ਆਪਸ਼ਨ ਨੰਬਰ ਸੀ ਆਏਗਾ, ਬਿਲਕੁਲ ਰਾਈਟ ਆਪਸ਼ਨ ਨੰਬਰ ਸੀ। ਨੈਕਸਟ ਕਰਦੇ ਹਾਂ ਜੀ ਆਪਾਂ, ਨੈਕਸਟ ਕੁਐਸਚਨ ਹੈ ਨੈਕਸਟ ਹੈ ਜੀ ਤਾਂ ਗੁਰਮੇਲ ਸਿੰਘ ਜੀ ਬਹੁਤ ਦਿਨਾਂ ਬਾਅਦ ਅੱਜ ਉਹਨਾਂ ਦਾ ਕਮੈਂਟ ਆਇਆ, ਅੱਜ ਉਹ ਆਏ ਨੇ, ਬਹੁਤ ਬਹੁਤ ਸਵਾਗਤ ਹੈ ਜੀ ਗੁਰਮੇਲ ਜੀ ਤੁਹਾਡਾ। ਤਾਂ ਬੜੇ ਦਿਨਾਂ ਬਾਅਦ ਤੁਸੀਂ ਅੱਜ ਕਲਾਸ ਅਟੈਂਡ ਕੀਤੀ। ਤਾਂ ਨੈਕਸਟ ਹੈ ਜੀ, ਪਾਣੀ ਦੇ ਪ੍ਰਦੂਸ਼ਣ ਨੂੰ ਰੋਕਣ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ? ਆਪਸ਼ਨ ਏ DDT ਸਪਰੇਅ ਕਰਕੇ, ਆਪਸ਼ਨ ਬੀ ਮੱਛੀਆਂ ਪਾਲ ਕੇ, ਆਪਸ਼ਨ ਸੀ ਪਾਣੀ ਦੇ ਲਾਹੇਵੰਦ ਪੌਦੇ ਲਗਾ ਕੇ, ਆਪਸ਼ਨ ਡੀ ਪਾਣੀ ਦੇ ਸਰੋਤਾਂ ਨੂੰ ਮਾਰੂ ਰਸਾਇਣਾਂ ਤੋਂ ਮੁਕਤ ਕਰਕੇ, ਕੀ ਆਏਗਾ? ਲਵਪ੍ਰੀਤ ਜੀ, ਬੋਧਰਾਜ ਜੀ ਬਹੁਤ ਬਹੁਤ ਸਵਾਗਤ ਹੈ ਜੀ। ਕੀ ਆਏਗਾ ਜੀ, ਪਾਣੀ ਦੇ ਪ੍ਰਦੂਸ਼ਣ ਨੂੰ ਰੋਕਣ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ? ਕੀ ਆਏਗਾ? ਆਪਸ਼ਨ ਏ, ਆਪਸ਼ਨ ਬੀ, ਆਪਸ਼ਨ ਸੀ ਜਾਂ ਆਪਸ਼ਨ ਡੀ? ਰਾਈਟ ਆਪਸ਼ਨ ਜੀ ਦੱਸੋ ਜੀ ਕੀ ਆਏਗਾ ਰਾਈਟ ਆਪਸ਼ਨ। ਬਲਜਿੰਦਰ ਕੌਰ ਜੀ ਬਹੁਤ ਬਹੁਤ ਸਵਾਗਤ ਹੈ ਜੀ, ਜਿਹੜੇ ਵੀ ਕੈਂਡੀਡੇਟ ਆ ਚੁੱਕੇ ਆ। ਤਾਂ ਰਾਈਟ ਆਪਸ਼ਨ ਆਪਸ਼ਨ ਨੰਬਰ ਡੀ, ਪਾਣੀ ਦੇ ਸਰੋਤਾਂ ਨੂੰ ਮਾਰੂ ਰਸਾਇਣਾਂ ਤੋਂ ਮੁਕਤ ਕਰੋ ਜਾਂ ਮੁਕਤ ਕਰਕੇ। ਤਾਂ ਬਿਲਕੁਲ ਰਾਈਟ ਹੈ ਆਪਸ਼ਨ ਨੰਬਰ ਕੀ ਆਏਗਾ, ਆਪਸ਼ਨ ਨੰਬਰ ਡੀ। ਤਾਂ ਆਪਸ਼ਨ ਨੰਬਰ ਡੀ ਆਏਗਾ, ਬਿਲਕੁਲ ਰਾਈਟ ਹੈ ਜੀ ਆਪਸ਼ਨ ਨੰਬਰ ਡੀ।
ਤਾਂ ਆਪਸ਼ਨ ਨੰਬਰ ਡੀ ਆਏਗਾ ਬਿਲਕੁਲ ਰਾਈਟ, ਜਿਹੜੇ ਵੀ ਕੈਂਡੀਡੇਟ ਕਹਿ ਰਿਹਾ ਜੀ ਆਪਸ਼ਨ ਨੰਬਰ ਡੀ। ਇਹਨਾਂ ਨੇ ਕਿਹਾ ਗੁਰਮੇਲ ਜੀ ਸਭ ਤੋਂ ਵਧੀਆ ਤਰੀਕਾ, ਕਿਉਂਕਿ ਅਗਰ ਪਾਣੀ ਦੇ ਵਿੱਚ ਰਸਾਇਣ ਹੋਣਗੇ ਤਾਂ ਉਹਦੇ ਨਾਲ ਮੱਛੀਆਂ ਨੂੰ ਵੀ ਪ੍ਰੋਬਲਮ ਆਏਗੀ। ਤਾਂ ਆਪਸ਼ਨ ਡੀ ਸਭ ਤੋਂ ਜ਼ਿਆਦਾ ਉੱਪਰ ਹੈ ਜੀ ਆਪਸ਼ਨ, ਤਾਂ ਡੀ ਆਏਗੀ। ਤਾਂ ਜਿਹੜੇ ਵੀ ਕੈਂਡੀਡੇਟ ਕਹਿ ਰਹੇ ਨੇ ਆਪਸ਼ਨ ਨੰਬਰ ਡੀ ਆਏਗਾ ਬਿਲਕੁਲ ਰਾਈਟ, ਆਪਸ਼ਨ ਨੰਬਰ ਡੀ। ਤਾਂ ਨੈਕਸਟ ਆਪਾਂ ਕਰਦੇ ਹਾਂ, ਤਾਂ ਨੈਕਸਟ ਕੁਐਸਚਨ ਹੈ, ਦੇਖੋ ਜੀ ਨੈਕਸਟ ਕੁਐਸਚਨ ਹੈ, ਸਭ ਤੋਂ ਵੱਧ ਮਾਰੂ ਰਸਾਇਣ ਪ੍ਰਦੂਸ਼ਣ ਕਿਹੜਾ ਹੈ? ਆਪਸ਼ਨ ਏ ਮਿਥੇਨ, ਆਪਸ਼ਨ ਬੀ ਨਾਈਟ੍ਰੋਜਨ ਡਾਈਆਕਸਾਈਡ, ਆਪਸ਼ਨ ਸੀ ਕਾਰਬਨ ਡਾਈਆਕਸਾਈਡ, ਆਪਸ਼ਨ ਡੀ ਸਲਫਰ ਡਾਈਆਕਸਾਈਡ। ਸਭ ਤੋਂ ਵੱਧ ਮਾਰੂ ਰਸਾਇਣ ਪ੍ਰਦੂਸ਼ਣ ਕਿਹੜਾ ਹੈ? ਆਪਸ਼ਨ ਏ, ਆਪਸ਼ਨ ਬੀ, ਆਪਸ਼ਨ ਸੀ, ਆਪਸ਼ਨ ਡੀ। ਸਭ ਤੋਂ ਵੱਧ ਮਾਰੂ ਰਸਾਇਣ ਪ੍ਰਦੂਸ਼ਣ ਕਿਹੜਾ ਹੈ? ਕੀ ਆਏਗਾ ਦੱਸੋ ਜੀ, ਕੀ ਆਏਗਾ? ਦੱਸੋ ਜੀ ਕੀ ਆਏਗਾ? ਆਪਸ਼ਨ ਏ, ਆਪਸ਼ਨ ਬੀ, ਆਪਸ਼ਨ ਸੀ, ਆਪਸ਼ਨ ਡੀ। ਰਾਈਟ ਆਪਸ਼ਨ, ਆਪਸ਼ਨ ਨੰਬਰ ਡੀ ਸਲਫਰ ਡਾਈਆਕਸਾਈਡ। ਤਾਂ ਆਪਸ਼ਨ ਡੀ ਆਏਗਾ, ਡੀ ਬਿਲਕੁਲ ਰਾਈਟ ਹੈ, ਡੀ ਆਏਗਾ ਜੀ। ਸਭ ਤੋਂ ਵੱਧ ਮਾਰੂ ਰਸਾਇਣ ਪ੍ਰਦੂਸ਼ਣ ਕਿਹੜਾ? ਆਪਸ਼ਨ ਨੰਬਰ ਡੀ। ਤਾਂ ਬਿਲਕੁਲ ਰਾਈਟ ਆਪਸ਼ਨ ਨੰਬਰ ਡੀ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ ਆਪਸ਼ਨ ਨੰਬਰ ਡੀ ਆਏਗਾ ਜੀ, ਬਹੁਤ ਵਧੀਆ। ਡੀ ਆਏਗਾ ਜੀ ਸਲਫਰ ਡਾਈਆਕਸਾਈਡ, ਤਾਂ ਡੀ ਆਏਗਾ, ਡੀ ਬਿਲਕੁਲ ਰਾਈਟ ਆਪਸ਼ਨ ਹੈ। ਨੈਕਸਟ ਕਰਦੇ ਹਾਂ ਜੀ ਆਪਾਂ, ਨੈਕਸਟ ਤਾਂ ਇੰਪੋਰਟੈਂਟ ਕੁਐਸਚਨ ਹੈ ਜੀ, ਇੰਪੋਰਟੈਂਟ ਹੈ, ਯਾਦ ਰੱਖਿਓ। ਨੈਕਸਟ ਹੈ, ਰਸਾਇਣ ਖਾਦਾਂ ਵਰਤਣ ਕਾਰਨ ਜਾਂ ਵਰਤਣ ਨਾਲ ਕੀ ਹੁੰਦਾ ਹੈ? ਆਪਸ਼ਨ ਏ ਮਿੱਟੀ ਦੀ ਉਪਜਾਊ ਸ਼ਕਤੀ ਘਟਦੀ ਹੈ, ਆਪਸ਼ਨ ਬੀ ਮਿੱਟੀ ਦੀ ਬਣਤਰ ਬਦਲਦੀ ਹੈ, ਆਪਸ਼ਨ ਸੀ ਜ਼ਮੀਨ ਬੰਜਰ ਹੋ ਜਾਂਦੀ ਹੈ, ਆਪਸ਼ਨ ਡੀ ਸਾਰੇ। ਕੀ ਆਏਗਾ ਦੱਸੋ ਜੀ, ਕੀ ਆਏਗਾ? ਆਪਸ਼ਨ ਏ, ਆਪਸ਼ਨ ਬੀ, ਆਪਸ਼ਨ ਸੀ ਜਾਂ ਆਪਸ਼ਨ ਡੀ? ਕੀ ਆਏਗਾ? ਏ ਆਏਗਾ, ਬੀ, ਸੀ, ਡੀ। ਇਹ ਕੁਐਸਚਨ ਜਿਹੜਾ ਪਜ਼ਲ ਕਰਨ ਵਾਲਾ ਥੋੜ੍ਹਾ ਜਿਹਾ, ਕਿਉਂਕਿ ਏ ਆਪਸ਼ਨ ਅਤੇ ਡੀ ਆਪਸ਼ਨ ਦੇ ਵਿੱਚ ਏ ਆਏਗੀ ਜਾਂ ਡੀ। ਕੁਛ ਕੁ ਕੈਂਡੀਡੇਟ ਏ ਕਹਿ ਰਹੇ, ਕੁਛ ਕੁ ਡੀ। ਧਿਆਨ ਨਾਲ ਕੁਐਸਚਨ ਨੂੰ ਪੜ੍ਹੋ, ਕਿਉਂ ਕਹਿ ਕੀ ਰਿਹਾ ਹੈ ਆਪਾਂ ਨੂੰ, ਰਸਾਇਣਿਕ ਖਾਦਾਂ ਵਰਤਣ ਨਾਲ ਕੀ ਹੁੰਦਾ? ਕੀ ਆਏਗਾ ਰਾਈਟ ਆਪਸ਼ਨ? ਆਪਸ਼ਨ ਨੰਬਰ, ਅਤੇ ਰਾਈਟ ਆਪਸ਼ਨ ਹੈ ਜੀ ਆਪਸ਼ਨ ਨੰਬਰ ਏ, ਮਿੱਟੀ ਦੀ ਉਪਜਾਊ ਸ਼ਕਤੀ ਘਟਦੀ ਹੈ, ਇਹ ਆਏਗਾ। ਕਿਉਂਕਿ ਦੇਖੋ ਮਿੱਟੀ ਦੀ ਬਣਤਰ ਬਦਲਦੀ ਹੈ, ਇਹ ਨਹੀਂ ਆਏਗਾ। ਜਾਂ ਜ਼ਮੀਨ ਬੰਜਰ ਹੋ ਜਾਂਦੀ ਹੈ, ਇਹਦੀ ਪ੍ਰੋਬੇਬਿਲਿਟੀ ਘੱਟ ਹੈ, ਤਾਂ ਇਹ ਆਪਸ਼ਨ ਆਏਗਾ, ਮਿੱਟੀ ਦੀ ਉਪਜਾਊ ਸ਼ਕਤੀ ਘਟਦੀ ਹੈ। ਤਾਂ ਇਹੋ ਜਿਹੇ ਕੁਐਸਚਨ ਐਗਜ਼ਾਮ 'ਚ ਪੁੱਛ ਲਏ ਜਾਂਦੇ, ਬਿਕੋਜ਼ ਇਹਦਾ ਕਾਰਨ ਕੀ ਹੈ? ਦੇਖੋ ਕਿੰਨਾ ਪਜ਼ਲ ਕਰਦੇ ਆ ਇਹ ਕੁਐਸਚਨ ਆਪਾਂ ਨੂੰ। ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਹੈ। ਤਾਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਤਾਂ ਬਿਲਕੁਲ ਜਿਹੜੇ ਵੀ ਕੈਂਡੀਡੇਟ ਕਹਿ ਰਹੇ, ਆਪਸ਼ਨ ਨੰਬਰ ਇਹ ਆਏਗਾ, ਮਿੱਟੀ ਦੀ ਉਪਜਾਊ ਸ਼ਕਤੀ ਘਟਦੀ ਹੈ, ਬਿਲਕੁਲ ਰਾਈਟ ਆਪਸ਼ਨ ਨੰਬਰ ਏ। ਬਹੁਤ ਵਧੀਆ ਜੀ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ ਬਹੁਤ ਵਧੀਆ ਦੱਸ ਰਹੇ ਹੈ। ਨੈਕਸਟ ਕਰਦੇ ਹਾਂ ਜੀ ਆਪਾਂ, ਨੈਕਸਟ ਹੈ, ਹਵਾ ਵਿੱਚ ਥੋੜ੍ਹੀ ਦੇਰ ਪਿਆ ਰਹਿਣ 'ਤੇ ਕਿਸ ਧਾਤ 'ਤੇ ਹਰੇ ਰੰਗ ਦੇ ਬੇਸਿਕ ਕਾਰਬੋਨੇਟ ਦੀ ਪਰਤ ਜੰਮ ਜਾਂਦੀ ਹੈ? ਵੀ ਥੋੜ੍ਹਾ ਦਿਨ ਜੇ ਆਪਾਂ ਉਹਨੂੰ ਹਵਾ ਦੇ ਵਿੱਚ ਛੱਡ ਦਈਏ, ਵੈਸੇ ਹੀ ਉਹਨੂੰ ਛੱਡ ਦਈਏ ਹਵਾ ਦੇ ਵਿੱਚ, ਤਾਂ ਉਹਦੇ 'ਤੇ ਹਰੇ ਰੰਗ ਦਾ ਬੇਸਿਕ ਕਾਰਬੋਨੇਟ ਦੀ ਪਰਤ ਜੰਮਣੀ ਸ਼ੁਰੂ ਹੋ ਜਾਂਦੀ ਹੈ, ਜੰਮਣ ਲੱਗਦੀ ਹੈ।
तांबे ते सोने ते चांदी ते या निकल ते की आएगा? ऑप्शन ए, ऑप्शन बी, ऑप्शन सी, ऑप्शन डी। ए आएगा, बी आएगा, सी आएगा या डी आएगा? हरमीत कौर जी बहुत बहुत स्वागत है जी। की आएगा? ओनू हवा च थोड़ी देर रखन ते उन्हें रंग दे बेसिक कार्बोनेट दे विच परत जम जाती है। राइट ऑप्शन, ऑप्शन नंबर ए तांबा। तो बिल्कुल राइट, तांबा आएगा। याद रखियो ऑप्शन नंबर ए तांबा बिल्कुल राइट ऑप्शन है। तो बिल्कुल राइट है जी, ऑप्शन नंबर ए तांबा। तो बहुत वधिया जी, जिहड़े भी कैंडिडेट दस रहे ने। कांता राणी जी गुड इवनिंग जी। तो बहुत वधिया जी, बहुत वधिया, जिहड़े भी कैंडिडेट दस रहे ने तांबा आएगा। नैक्सट है देखो जी, नैक्सट क्वेश्चन है, ओजोन परत खत्म होने नाल की मारू प्रभाव पै रहे हैं? ऑप्शन ए जंगलों की अग, ऑप्शन बी धरती के तापमान में वाधा, ऑप्शन सी चमड़ी के कैंसर विच कैंसर रोग विच वाधा, ऑप्शन डी सारे की आएगा? ऑप्शन ए, ऑप्शन बी, ऑप्शन सी या ऑप्शन डी की आएगा? दसो जी कुछ, कोई ए कह रहे हैं कैंडिडेट, बी कह रहे हैं, सी कह रहे हैं या डी कह रहे हैं, की आएगा? दसो जी की आएगा, ओजोन परत खत्म होने नाल की मारू प्रभाव पै रहे हैं? ऑप्शन नंबर डी सारे। तो इन्हें नाल की हो रहा है जी? जंगलों की अग, धरती के तापमान च वाधा, चमड़ी दे कैंसर दे रोग च वाधा। तो बिल्कुल जी, ऑप्शन नंबर डी आएगा। जेडे भी कैंडिडेट दस रहे ने, ऑप्शन नंबर डी बिल्कुल राइट। तो बिल्कुल राइट है जी, ऑप्शन नंबर डी। नेक्स्ट करते हैं जी आप, नेक्स्ट क्वेश्चन है, बहुत वधिया जी तुसी दस रहे हो। नेक्स्ट क्वेश्चन है देखो जी, नेक्स्ट, झूठ का पता लगाउन वाला यंत्र केड़ा? झूठ का अगर कोई झूठ बोलता है तो किहड़ा यंत्र उहदा पता लगा लैंदा? ऑप्शन ए पायरोमीटर, ऑप्शन बी सिस्मोग्राफ, ऑप्शन सी पोलीग्राफ, ऑप्शन डी कोई नहीं। की आएगा? की आएगा जी, जरूर दसो। झूठ का पता लगाउन वाला यंत्र। कांता राणी जी गुड इवनिंग जी, बहुत बहुत स्वागत है जी। की आएगा? जरूर दसो। ए बी सी डी। झूठ दा पता लगाउन वाला यंत्र, दसो जी की आएगा? राइट ऑप्शन, ऑप्शन नंबर सी पोलीग्राफ। बिल्कुल जी बिल्कुल, ऑप्शन नंबर सी आएगा पोलीग्राफ। तो बिल्कुल राइट, ऑप्शन नंबर सी बिल्कुल राइट जी, ऑप्शन नंबर सी। तो बिल्कुल बिल्कुल, ऑप्शन नंबर सी झूठ दा पता लगाउन वाला यंत्र केड़ा है? पोलीग्राफ। याद रखियो, बड़ा इंटरेस्टिंग क्वेश्चन है पोलीग्राफ। तो बिल्कुल जी बिल्कुल, ऑप्शन नंबर सी। तो ये याद रखियो क्वेश्चन नू। नेक्स्ट आप करते हैं, समृद्ध जी नमस्ते जी एंड हैप्पी होली जी। तो नेक्स्ट है जी, ब्राउन कोल मतलब भूरा कोला किस नाम नाल जानिया जाता है? मतलब किनू कहा जाता है भूरा कोला? आ जड़िया थले कोले दिया जड़िया टाइप्स लिखिया हुई हैं, फर्स्ट है जी पीट, सेकंड है लिगनाइट, थर्ड है बिटुमिन्स, ऑप्शन डी है एंथेरासाइट। की आएगा? दसो जी की आएगा? पीट आएगा, लिग्नाइट आएगा, बिटुमिन्स आएगा या एंथेरासाइट आएगा? की आएगा? ऑप्शन ए, ऑप्शन बी, ऑप्शन सी, ऑप्शन डी। की आएगा? राइट ऑप्शन, जेडे भी कैंडिडेट कह रहे हैं। बिल्कुल ऑप्शन नंबर बी लिग्नाइट। तो बी आएगा, बी लिग्नाइट आएगा, बिल्कुल राइट जी, ऑप्शन नंबर बी लिग्नाइट। भट्टी जी बहुत बहुत स्वागत है जी, लिग्नाइट आएगा बिल्कुल।
बिल्कुल लिगनाइट आएगा, जो भी बिट्टू मीन्स कह रहे हैं जी वो गलत है, लिगनाइट आएगा, लिगनाइट ब्राउन कोल, याद रखियो कोले दी किस्मां दे विचों ब्राउन कोल जावे पूरा कोला किसनों क्या जाता है, लिगनाइट नू क्या जाता है। बिल्कुल राइट जी, ऑप्शन नंबर बी। तो बहुत वधिया जी, जिहड़े भी कैंडिडेट कह रहे ऑप्शन नंबर बी आएगा, बिल्कुल राइट ऑप्शन नंबर बी। लिगनाइट इज इक्वल टू पा लो, लिगनाइट इज इक्वल टू ब्राउन कोल पा लो या पूरा कोला पा लो, तो बिल्कुल जी ऑप्शन नंबर बी। नेक्स्ट करते हैं जी, नेक्स्ट है, बिल्कुल बिल्कुल जी, बहुत वधिया जिन्होंने दस्या। नेक्स्ट है, तातां दा राजा किसनू क्या जाता है? ऑप्शन ए सोना, ऑप्शन बी चांदी, ऑप्शन सी लोहा, ऑप्शन डी एल्यूमिनियम। की आएगा, की आएगा जी, जरूर दसो। तातां दा राजा किसनू क्या जाता? ऑप्शन ए चरणजीत सिंह जी, बहुत बहुत स्वागत है जी। की आएगा, तातां दा राजा किसनू क्या जाता है? ऑप्शन ए आएगा, ऑप्शन बी आएगा, ऑप्शन सी आएगा, ऑप्शन डी आएगा। तातां दा राजा, राइट ऑप्शन क्या आएगा? दैट इज यस सरगुन कौर जी, बिल्कुल सही, राइट ऑप्शन गोल्ड, सोना। याद रखियो तातां दा राजा किसनू क्या जाता है? गोल्ड नू क्या जाता है? सोने नू क्या जाता है जी? बिल्कुल राइट ऑप्शन नंबर ए। तो बिल्कुल वेरी वेरी सिंपल एंड इंपॉर्टेंट क्वेश्चन, तातां दा राजा इज इक्वल टू सोना गोल्ड, बिल्कुल राइट ऑप्शन नंबर ए जी। जिहड़े भी कैंडिडेट दस रहे ने बहुत वधिया दस रहे ने, बहुत ही वधिया। सुमन जी बहुत बहुत स्वागत है जी। तां की आएगा? सोना आएगा। यस ऑल इज गोल्ड। तो नेक्स्ट कर दें जी आप, देखो जी नेक्स्ट, नेक्स्ट क्वेश्चन जिहड़ा पहला भी आपां कीता एक बार, कार्बन का शुद्ध रूप केड़ा है? ऑप्शन ए हीरा, ऑप्शन बी ग्रेफाइट, ऑप्शन सी सोना, ऑप्शन डी कोई नहीं। की आएगा, कार्बन का शुद्ध रूप केड़ा है? हीरा, ग्रेफाइट, सोना या कोई नहीं। की आएगा जी, ऑप्शन ए, ऑप्शन बी, ऑप्शन सी, ऑप्शन डी। तो वेरी वेरी सिंपल क्वेश्चन, वेरी वेरी इजी क्वेश्चन। राइट ऑप्शन, ऑप्शन नंबर की आएगा जी, ऑप्शन ए हीरा, बिल्कुल राइट है जी। कार्बन का शुद्ध रूप केड़ा होंगे? हीरा होंगे, बिल्कुल राइट ऑप्शन नंबर ए। बहुत वधिया जी, हीरा हीरा। यस यस बिल्कुल, बहुत वधिया जी, हीरा आएगा। कार्बन का शुद्ध रूप केड़ा है? हीरा। बहुत ही वधिया ते इंपॉर्टेंट क्वेश्चन, हीरा आएगा, बिल्कुल राइट ऑप्शन नंबर ए। नेक्स्ट जी, नेक्स्ट है कि बीयर नू संभालन तो पहला, मतलब जदों उन्हों पाते मतलब संभालन तो पहला कि गैस मिलाई जाती है, मतलब बीयर नू जदों भी बोतल दे विच पाते हैं उनका भंडारण करते हैं तो कि गैस उन्हें मिलाई जाती है जी? ऑप्शन ए का सल्फर डाइऑक्साइड, ऑप्शन बी कार्बन डाइऑक्साइड, ऑप्शन सी नाइट्रोजन डाइऑक्साइड, ऑप्शन डी सारे। यस गुरमेल सिंह जी, हीरा सिंह जी। तो बीयर नू संभालन तो पहला केड़ी गैस मिलाई जाती है? की आएगा जी, ऑप्शन ए, ऑप्शन बी, ऑप्शन सी, ऑप्शन डी। की आएगा, यस गुरदीप सिंह जी, बहुत बहुत स्वागत है जी। राइट ऑप्शन, ऑप्शन नंबर बी, ऑप्शन नंबर बी आएगा, बिल्कुल राइट। जेडे भी कैंडिडेट कह रहे हैं ऑप्शन नंबर बी, CO2 कार्बन डाइऑक्साइड आएगा, बिल्कुल राइट ऑप्शन नंबर बी। तो बहुत वधिया जी, कार्बन डाइऑक्साइड, नाम सिंपल तुसी याद रख सकते हो। बीयर नू संभालन तो पहला केड़ी गैस मिलाई जाती है? कार्बन डाइऑक्साइड उहदे विच मिलाई जाती है। तो बिल्कुल जी ऑप्शन नंबर की आएगा, ऑप्शन नंबर बी आएगा, जेडे भी कैंडिडेट कह रहे हैं ऑप्शन नंबर बी। तो बहुत वधिया जी, बहुत वधिया, जिहड़े भी कैंडिडेट कह रहे हैं ऑप्शन नंबर बी। तो नेक्स्ट आप करते हैं,
ਅੱਗ ਬੁਝਾਉਣ ਵਾਲੀ ਗੈਸ ਕਿਹੜੀ ਹੈ? ਹਾਈਡਰੋਜਨ ਹੈ ਜਾਂ ਆਕਸੀਜਨ ਹੈ ਜਾਂ ਨਾਈਟ੍ਰੋਜਨ ਹੈ ਜਾਂ ਫਿਰ ਕਾਰਬਨ ਡਾਈਆਕਸਾਈਡ? ਕੀ ਆਏਗਾ ਅੱਗ ਬੁਝਾਉਣ ਵਾਲੀ ਗੈਸ? ਸ਼ਾਇਦ ਸ਼ਾਇਦ ਅੱਗ ਬੁਝਾਉਣ ਵਾਲੀ ਗੈਸ ਕਿਹੜੀ ਹੈ ਜੀ? ਰਾਈਟ ਆਪਸ਼ਨ ਕੀ ਆਏਗਾ? ਇਹ ਕੁਸ਼ਚਨ ਵੀ ਮਿਲਣ ਤੋਂ ਪਹਿਲਾਂ ਆਪਾਂ ਕੀਤਾ ਹੋਇਆ, ਤਾਂ ਰਾਈਟ ਆਪਸ਼ਨ ਆਪਸ਼ਨ ਨੰਬਰ ਡੀ, ਕਾਰਬਨ ਡਾਈਆਕਸਾਈਡ। ਬਿਲਕੁਲ ਰਾਈਟ ਹੈ ਜੀ, ਆਪਸ਼ਨ ਨੰਬਰ ਡੀ ਆਏਗਾ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ ਆਪਸ਼ਨ ਨੰਬਰ ਡੀ। ਤਾਂ ਬਹੁਤ ਵਧੀਆ ਜੀ, ਬਹੁਤ ਵਧੀਆ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ। ਬਿਲਕੁਲ ਬਿਲਕੁਲ, ਅੱਗ ਬੁਝਾਉਣ ਵਾਲੀ ਗੈਸ ਕਿਹੜੀ ਹੈ? ਕਾਰਬਨ ਡਾਈਆਕਸਾਈਡ। ਨੈਕਸਟ ਹੈ, ਦੇਖੋ ਜੀ, ਨੈਕਸਟ ਹੈ, ਵਿਸ਼ਵ ਵਿੱਚ ਕਿਸ ਦੇਸ਼ ਵਿੱਚ ਮੁਸਲਮਾਨਾਂ ਦੀ ਸੰਖਿਆ ਸਭ ਤੋਂ ਵੱਧ ਹੈ? ਆਪਸ਼ਨ ਏ ਪਾਕਿਸਤਾਨ, ਆਪਸ਼ਨ ਬੀ ਮਲੇਸ਼ੀਆ, ਆਪਸ਼ਨ ਸੀ ਇੰਡੋਨੇਸ਼ੀਆ, ਆਪਸ਼ਨ ਡੀ ਭਾਰਤ। ਕੀ ਆਏਗਾ? ਕੀ ਆਏਗਾ? ਵਿਸ਼ਵ ਵਿੱਚ ਕਿਸ ਦੇਸ਼ ਵਿੱਚ ਮੁਸਲਮਾਨਾਂ ਦੀ ਸੰਖਿਆ ਵੱਧ ਹੈ? ਕੀ ਆਏਗਾ ਜੀ? ਆਪਸ਼ਨ ਨੰਬਰ ਏ, ਆਪਸ਼ਨ ਬੀ, ਆਪਸ਼ਨ ਸੀ, ਆਪਸ਼ਨ ਡੀ ਹੈ। ਕੀ ਆਏਗਾ ਜੀ? ਤਾਂ ਵਿਸ਼ਵ ਵਿੱਚ ਕਿਸ ਦੇਸ਼ ਵਿੱਚ ਮੁਸਲਮਾਨਾਂ ਦੀ ਸੰਖਿਆ ਸਭ ਤੋਂ ਵੱਧ ਹੈ? ਰਾਈਟ ਆਪਸ਼ਨ, ਆਪਸ਼ਨ ਨੰਬਰ ਕੀ ਆਏਗਾ ਜੀ? ਆਪਸ਼ਨ ਨੰਬਰ ਸੀ, ਇੰਡੋਨੇਸ਼ੀਆ। ਤਾਂ ਇੰਡੋਨੇਸ਼ੀਆ ਆਏਗਾ ਜੀ, ਆਪਸ਼ਨ ਨੰਬਰ ਸੀ ਆਏਗਾ। ਬਿਲਕੁਲ ਰਾਈਟ, ਆਪਸ਼ਨ ਨੰਬਰ ਸੀ। ਤਾਂ ਬਹੁਤ ਵਧੀਆ ਜੀ, ਜਿਹੜੇ ਵੀ ਕੈਂਡੀਡੇਟ ਕਹਿ ਰਹੇ ਆਪਸ਼ਨ ਨੰਬਰ ਸੀ। ਯੈਸ, ਆਪਸ਼ਨ ਸੀ ਆਏਗਾ। ਤਾਂ ਸੀ ਆਏਗਾ ਜੀ, ਆਪਸ਼ਨ ਨੰਬਰ ਸੀ। ਤਾਂ ਸੀ ਆਪਸ਼ਨ ਇੰਡੋਨੇਸ਼ੀਆ। ਇੰਡੋਨੇਸ਼ੀਆ ਯਾਦ ਰੱਖਿਓ, ਇੰਡੋਨੇਸ਼ੀਆ ਪਹਿਲਾ ਮਤਲਬ ਇਹੋ ਜਿਹਾ ਮੁਲਕ ਹੈ ਜਿੱਥੇ ਮੁਸਲਮਾਨਾਂ ਦੀ ਸੰਖਿਆ ਸਭ ਤੋਂ ਵੱਧ ਹੈ, ਕਿਉਂਕਿ ਕੈਂਡੀਡੇਟ ਪਾਕਿਸਤਾਨ ਜਾਂ ਭਾਰਤ ਦੇ ਵਿੱਚ ਉਲਝ ਸਕਦੇ ਹੈ। ਤਾਂ ਸੀ ਆਏਗਾ, ਇੰਡੋਨੇਸ਼ੀਆ। ਨੈਕਸਟ ਹੈ, ਤਾਂ ਬਿਲਕੁਲ ਜੀ, ਬਹੁਤ ਵਧੀਆ, ਜਿਹੜੇ ਵੀ ਕੈਂਡੀਡੇਟ ਕਹਿ ਰਹੇ ਹੈ ਬਹੁਤ ਵਧੀਆ ਕਹਿ ਰਹੇ ਹੈ। ਨੈਕਸਟ, ਤਾਂ ਯਾਦ ਰੱਖਿਓ, ਇੰਡੋਨੇਸ਼ੀਆ ਆਏਗਾ। ਦੀਵ ਇੱਕ ਮਤਲਬ ਦੀਵ ਇੱਕ ਦੀਪ ਹੈ, ਇਹ ਕਿੱਥੇ ਹੈ? ਜਿਹੜਾ ਦੀਵ, ਜਿਹੜਾ ਇੱਕ ਦੀਪ ਹੈ, ਇਹ ਕਿੱਥੇ ਬਣਿਆ ਹੋਇਆ? ਦਮਨ ਦੇ ਤੱਟ ਤੇ, ਗੋਆ ਦੇ ਤੱਟ ਤੇ, ਗੁਜਰਾਤ ਦੇ ਤੱਟ ਤੇ, ਜਾਂ ਮਹਾਰਾਸ਼ਟਰ ਦੇ ਤੱਟ ਤੇ? ਕੀ ਆਏਗਾ ਜੀ? ਦੀਵ ਇੱਕ ਦੀਪ ਹੈ, ਮਤਲਬ ਕਿੱਥੇ ਆਏਗਾ? ਕੀ ਆਏਗਾ ਜੀ? ਏ, ਬੀ, ਸੀ, ਡੀ। ਤਾਂ ਰਾਈਟ ਆਪਸ਼ਨ ਹੈ ਇਹ, ਜਿਹੜਾ ਤੁਸੀਂ ਇਹ ਨਾ ਮਤਲਬ ਦਮਨ ਦੀਵ, ਤੁਸੀਂ ਇਹ ਸੋਚ ਰਹੇ ਹੋਗੇ ਕਿ ਦਮਨ ਦੀਵ, ਦੀਵ ਇੱਕ ਦੀਪ ਹੈ, ਇਹ ਕੀ ਆਏਗਾ? ਰਾਈਟ ਆਪਸ਼ਨ ਹੈ ਕਿ ਗੁਜਰਾਤ ਦੇ ਤੱਟ ਤੇ। ਤਾਂ ਯਾਦ ਰੱਖਿਓ, ਗੁਜਰਾਤ ਦੇ ਤੱਟ ਤੇ ਹੈ ਇਹ ਦੀਵ, ਕਿਉਂਕਿ ਉਹ ਦਮਨ ਦੀਵ ਉਹ ਆਪਣਾ ਇੱਕ ਯੂਟੀ ਹੈ। ਰਾਈਟ ਆਪਸ਼ਨ ਆਏਗਾ ਜੀ ਗੁਜਰਾਤ, ਗੁਜਰਾਤ ਦੇ ਤੱਟ ਤੇ ਬਣਿਆ ਹੋਇਆ ਦਮਨ ਦੀਵ ਇੱਕ ਦੀਪ ਜਿਹੜਾ। ਤਾਂ ਗੁਜਰਾਤ ਦੇ ਤੱਟ ਤੇ, ਕੁਸ਼ਚਨ ਇੱਥੋਂ ਹੀ ਪਜ਼ਲ ਹੋਊਗਾ ਜੇ ਹੋਇਆ।
ਤਾਂ ਉਹ ਦਮਨ ਦਿਊ ਹੈ, ਉਹ ਆਪਣਾ ਯੂਟੀ ਹੈ, ਇਹ ਗੁਜਰਾਤ ਦੇ ਤੱਟ 'ਤੇ ਗਦੀਪ ਬਣਿਆ ਹੋਇਆ ਹੈ। ਤਾਂ ਨੈਕਸਟ ਕਰਦੇ ਹਾਂ ਜੀ ਆਪਾਂ, ਇਹ ਇੰਪੋਰਟੈਂਟ ਕੁਸ਼ਚਨ ਹੈ ਜੋਗ੍ਰਾਫੀ ਦੇ। ਨੈਕਸਟ ਹੈ, ਯਾਦ ਰੱਖਿਓ ਕਿਉਂਕਿ ਦਮਨ ਦੀਪ ਦੇ ਵਿੱਚ ਹੀ ਪ੍ਰੋਬਲਮ ਆਊਗੀ ਜੇ ਆਈ। ਤਾਂ ਨੈਕਸਟ ਕੁਸ਼ਚਨ ਹੈ ਕਿ ਦੱਖਣ ਭਾਰਤ ਦੀਆਂ ਨਦੀਆਂ ਵਿੱਚੋਂ ਸਭ ਤੋਂ ਲੰਬੀ ਨਦੀ ਕਿਹੜੀ ਹੈ? ਆਪਸ਼ਨ ਏ ਗੋਦਾਵਰੀ, ਆਪਸ਼ਨ ਸੀ ਕ੍ਰਿਸ਼ਨ, ਆਪਸ਼ਨ ਬੀ ਕ੍ਰਿਸ਼ਨਾ, ਆਪਸ਼ਨ ਸੀ ਕਾਵੇਰੀ, ਆਪਸ਼ਨ ਡੀ ਨਰਮਦਾ। ਕੀ ਆਏਗਾ ਜੀ, ਜ਼ਰੂਰ ਦੱਸੋ। ਕੁਸ਼ਚਨ ਇਹੋ ਜਿਹੇ ਹੁੰਦੇ ਆ ਇੰਪੋਰਟੈਂਟ। ਦੱਖਣ ਭਾਰਤ ਦੀਆਂ ਨਦੀਆਂ 'ਚੋਂ ਕਿਹੜੀ ਨਦੀ ਹੈ ਜਿਹੜੀ ਸਭ ਤੋਂ ਲੰਬੀ ਹੈ? ਤਾਂ ਕੀ ਆਏਗਾ, ਏ ਬੀ ਸੀ ਡੀ, ਦੱਸੋ ਜੀ ਕੀ ਆਏਗਾ। ਰਾਈਟ ਆਪਸ਼ਨ, ਆਪਸ਼ਨ ਨੰਬਰ ਏ ਗੋਦਾਵਰੀ। ਤਾਂ ਬਿਲਕੁਲ ਬਿਲਕੁਲ ਜੀ, ਆਪਸ਼ਨ ਨੰਬਰ ਏ ਆਏਗਾ, ਗੋਦਾਵਰੀ ਨਦੀ ਜਿਹੜੀ ਦੱਖਣੀ ਭਾਰਤ ਦੀਆਂ ਨਦੀਆਂ 'ਚੋਂ ਸਭ ਤੋਂ ਲੰਬੀ ਨਦੀ ਹੈ, ਆਪਸ਼ਨ ਨੰਬਰ ਏ ਆਏਗਾ ਗੋਦਾਵਰੀ। ਤਾਂ ਗੋਦਾਵਰੀ ਬਿਲਕੁਲ ਰਾਈਟ ਹੈ ਜੀ, ਆਪਸ਼ਨ ਨੰਬਰ ਏ। ਤਾਂ ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ, ਤਾਂ ਇਹ ਆਏਗਾ। ਯਾਦ ਰੱਖਿਓ ਦੱਖਣ ਭਾਰਤ ਦੀ ਸਭ ਤੋਂ ਲੰਬੀ ਨਦੀ ਹੈ ਗੋਦਾਵਰੀ, ਕਿਉਂਕਿ ਕੁਸ਼ਚਨ ਸਾਰੇ ਦੇ ਸਾਰੇ ਮੋਸਟ ਇੰਪੋਰਟੈਂਟ ਹੈ ਜੀ। ਨੈਕਸਟ ਕਰਦੇ ਹਾਂ ਆਪਾਂ। ਤਾਂ ਨੈਕਸਟ ਕੁਸ਼ਚਨ ਹੈ, ਦੇਖੋ ਜੀ ਨੈਕਸਟ ਹੈ, ਨਾਗਿਨ ਝੀਲ ਕਿੱਥੇ ਸਥਿਤ ਹੈ? ਆਪਸ਼ਨ ਏ ਜੰਮੂ ਕਸ਼ਮੀਰ, ਆਪਸ਼ਨ ਬੀ ਮੱਧ ਪ੍ਰਦੇਸ਼, ਆਪਸ਼ਨ ਸੀ ਝਾਰਖੰਡ, ਆਪਸ਼ਨ ਡੀ ਉੱਤਰਾਖੰਡ। ਵੈਰੀ ਵੈਰੀ ਮੋਸਟ ਇੰਪੋਰਟੈਂਟ ਕੁਸ਼ਚਨ ਹੈ ਜੀ ਸਾਰੇ। ਦੱਸੋ ਜੀ ਨੈਕਸਟ ਦਾ ਕੀ ਆਏਗਾ, ਨਾਗਿਨ ਝੀਲ ਕਿੱਥੇ ਸਥਿਤ ਹੈ? ਜੰਮੂ 'ਚ ਹੈ ਜਾਂ ਮੱਧ ਪ੍ਰਦੇਸ਼ 'ਚ ਹੈ ਜਾਂ ਝਾਰਖੰਡ 'ਚ ਹੈ ਜਾਂ ਉੱਤਰਾਖੰਡ 'ਚ ਹੈ, ਕੀ ਆਏਗਾ? ਇੱਕ ਦਿਨ ਤੁਹਾਨੂੰ ਮੈਂ ਕਰਾਇਆ ਵੀ ਸੀ ਨਾਗਨ ਕੀ ਹੈ ਝੀਲ, ਤਾਂ ਉਦੋਂ ਮੈਂ ਦੱਸਿਆ ਵੀ ਸੀ ਕਿ ਨਾਗਨ ਝੀਲ ਹੈ ਕਿੱਥੇ। ਦੱਸੋ ਜੀ, ਇਹ ਬੜੀ ਚਰਚਾ 'ਚ ਰਹਿੰਦੀ ਹੈ ਨਾਗਨ ਝੀਲ, ਤਾਂ ਐਗਜ਼ਾਮ 'ਚ ਆਉਣ ਦੇ ਚਾਂਸਿਸ ਇਹਦੇ ਵੱਧ ਜਾਂਦੇ ਆ। ਨਾਗਨ ਝੀਲ ਕੀ ਹੈ ਜੀ, ਕਿੱਥੇ ਆਏਗੀ ਨਾਗਨ ਝੀਲ? ਰਾਈਟ ਆਪਸ਼ਨ, ਆਪਸ਼ਨ ਨੰਬਰ ਕੀ ਆਏਗਾ, ਏ ਜੰਮੂ ਐਂਡ ਕਸ਼ਮੀਰ, ਜੰਮੂ ਕਸ਼ਮੀਰ ਆਏਗਾ ਜੀ। ਤਾਂ ਆਪਸ਼ਨ ਨੰਬਰ ਏ ਆਏਗਾ, ਜੰਮੂ ਕਸ਼ਮੀਰ ਦੇ ਵਿੱਚ ਨਾਗਨ ਝੀਲ। ਤਾਂ ਯਾਦ ਰੱਖਿਓ ਇੰਪੋਰਟੈਂਟ ਵੀ ਹੈ ਅਤੇ ਸਿੰਪਲ ਵੀ ਹੈ, ਜੰਮੂ ਕਸ਼ਮੀਰ ਕੈਪੀਟਲ ਸ਼੍ਰੀਨਗਰ, ਯੈਸ। ਤਾਂ ਬਿਲਕੁਲ ਜੀ ਬਿਲਕੁਲ। ਨੈਕਸਟ ਹੈ, ਯੈਸ ਗੁਰਮੇਲ ਸਿੰਘ ਜੀ, ਜੰਮੂ ਕਸ਼ਮੀਰ ਵੀ ਚਰਚਾ 'ਚ ਹਮੇਸ਼ਾ ਹੀ ਰਹਿੰਦਾ। ਅਤੇ ਕਾਨ੍ਹਾ ਨੈਸ਼ਨਲ ਪਾਰਕ ਕਿੱਥੇ ਸਥਿਤ ਹੈ? ਆਪਸ਼ਨ ਏ ਬਿਹਾਰ, ਆਪਸ਼ਨ ਬੀ ਮੱਧ ਪ੍ਰਦੇਸ਼, ਆਪਸ਼ਨ ਸੀ ਆਂਧਰਾ ਪ੍ਰਦੇਸ਼, ਆਪਸ਼ਨ ਡੀ ਤਮਿਲ। ਤਾਂ ਕਾਨ੍ਹਾ ਨੈਸ਼ਨਲ ਪਾਰਕ ਕਿੱਥੇ ਸਥਿਤ ਹੈ, ਕੀ ਆਏਗਾ? ਬਿਹਾਰ ਦੇ ਵਿੱਚ, ਮੱਧ ਪ੍ਰਦੇਸ਼, ਆਂਧਰਾ ਦੇ ਵਿੱਚ ਜਾਂ ਤਮਿਲ ਦੇ ਵਿੱਚ? ਏ ਬੀ ਸੀ ਡੀ। ਕਾਨ੍ਹਾ ਨੈਸ਼ਨਲ ਪਾਰਕ, ਦੱਸੋ ਜੀ। ਰਾਈਟ ਆਪਸ਼ਨ, ਆਪਸ਼ਨ ਨੰਬਰ ਬੀ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਨੂੰ ਟਾਈਗਰ ਸਟੇਟ ਵੀ ਕਿਹਾ ਜਾਂਦਾ, ਪਿਛਲੇ ਸਾਲ ਹੀ ਐਗਜ਼ਾਮ 'ਚ ਪੁੱਛਿਆ ਗਿਆ ਸੀ। ਤਾਂ ਬਿਲਕੁਲ ਜੀ, ਆਪਸ਼ਨ ਨੰਬਰ ਬੀ ਮੱਧ ਪ੍ਰਦੇਸ਼, ਬਿਲਕੁਲ ਰਾਈਟ ਆਪਸ਼ਨ ਨੰਬਰ ਬੀ ਆਏਗਾ। ਮੱਧ ਪ੍ਰਦੇਸ਼ ਨੂੰ ਹੀ ਟਾਈਗਰ ਸਟੇਟ ਵੀ ਕਿਹਾ ਜਾਂਦਾ, ਬਿਲਕੁਲ ਜੀ ਆਪਸ਼ਨ ਨੰਬਰ ਬੀ ਆਏਗਾ, ਬਿਲਕੁਲ ਰਾਈਟ। ਯੈਸ ਯੈਸ, ਕਮਲਨਾਥ ਜੀ ਐਂਡ ਭੋਪਾਲ, ਕਮਲਨਾਥ ਉੱਥੋਂ ਦੇ ਸੀਐਮ ਹੈ, ਭੋਪਾਲ ਉੱਥੋਂ ਦੀ ਕੈਪੀਟਲ ਹੈ। ਨੈਕਸਟ ਹੈ, ਬਹੁਤ ਵਧੀਆ ਮੁਸਕਾਨ ਜੀ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਚਾਲ ਹੈ। ਇਹਨਾਂ ਵਿੱਚੋਂ ਕਿਹੜੀ ਨਕਦੀ ਫਸਲ ਹੈ? ਆਪਸ਼ਨ ਏ ਝੋਨਾ, ਆਪਸ਼ਨ ਬੀ ਬਾਜਰਾ, ਆਪਸ਼ਨ ਸੀ ਮੱਕੀ, ਆਪਸ਼ਨ ਡੀ ਤੰਬਾਕੂ। ਯੈਸ ਯੈਸ ਅਨੁਰਾਧਾ ਜੀ, ਬਿਹਾਰ ਦੀ ਪਟਨਾ, ਬਿਹਾਰ ਦੇ ਸੀਐਮ ਨਿਤੀਸ਼ ਕੁਮਾਰ।
बिहार यस, पटना, आंध्र प्रदेश, हैदराबाद यस। की आएगा कि इन्हां विचों केड़ी नकदी फसल है? झोना, बाजरा, मक्की या तंबाकू? नकदी फसल थोनू पता ही है जी, जिहड़ी पैसे कमाउण दे उद्देश दे नाल बीजी जावे। राइट ऑप्शन ऑप्शन नंबर डी तंबाकू। तो बिल्कुल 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 आएगा जी, तंबाकू ही आएगा, बिल्कुल राइट ऑप्शन नंबर डी। तो बहुत वधिया जी, तो बिल्कुल बिल्कुल जी ऑप्शन नंबर डी तंबाकू। तो बहुत वधिया जी, जिहड़े भी कैंडिडेट दस रहे ने बहुत वधिया दस रहे ने, तो ऑप्शन नंबर डी आएगा। नेक्स्ट करते हैं आपां, देखो जी नेक्स्ट। मुंडा जनजाति दे जिहड़े लोग है वो कित्थे पाए जाते हैं? मुंडा जनजाति, ऑप्शन ए बिहार, ऑप्शन बी झारखंड, ऑप्शन सी मध्य प्रदेश, ऑप्शन डी उड़ीसा। क्या आएगा जी दसो? मुंडा जनजाति के लोग कितने पाए जाते हैं? ऑप्शन ए, ऑप्शन बी। परमिंदर कौर जी, नकदी फसल जिहड़ी पैसे दे उद्देश नूं मुख रख के उगाई जावे, नकदी फसल ओ हुंदी है। इत्थे लिखा मुंडा जनजाति दे जिहड़े लोग है वो पाए जाते हैं झारखंड दे विच, तां झारखंड आएगा, ऑप्शन नंबर बी आएगा। तो झारखंड आएगा जी, झारखंड बिल्कुल राइट है। तो की आएगा? झारखंड, यस यस झारखंड। मुंडा जनजाति दे लोग पाए जाते हैं झारखंड दे विच। तो बिल्कुल याद रखियो जी, बिल्कुल इजी क्वेश्चन है। झारखंड दे विच पाए जाते मुंडा जनजाति। तो नेक्स्ट आप करते हैं, एक दिन आप टोडा जनजाति भी की सी, तो याद रखा करो। नेक्स्ट, यस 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 कैपिटल कैपिटल कैपिटल। नेक्स्ट देखो जी, बाल विकास। श्रेणी विच डर उत्ते वधेरे जोर देन कारण की होवेगा? ऑप्शन ए, बच्चों में स्पष्ट चिंतन करने में रुकावट पैंदी है, ऑप्शन बी मानसिक ते शारीरिक सेहत खराब होंदी है, ऑप्शन सी महत्वपूर्ण कारज कमजोर होंदे हैं, ऑप्शन डी कोई नहीं, ए बी सी डी। दसो जी की आएगा? राइट ऑप्शन ऑप्शन नंबर, जेड़े भी कैंडिडेट कह रहे हैं तो ऑप्शन नंबर की आएगा, ऑप्शन नंबर तो जरूर दसो जी, जेड़े कैंडिडेट कह रहे हैं। सब तो पहले मैं दस दिया ऑप्शन नंबर ए, तो बिल्कुल राइट है ऑप्शन नंबर ए कि बच्चों में स्पष्ट चिंतन करने में रुकावट आवेगी पेंदी है, बिल्कुल राइट है ऑप्शन नंबर ए। तो जे क्लास के ज़्यादा डर होगा तो बच्चे कदे भी कोई स्पष्ट चिंतन नहीं कर सकेंगे, तो बिल्कुल जी ऑप्शन नंबर ए आएगी। तो मोस्ट इंपॉर्टेंट टॉपिक क्लियर होंगे ये, तो बिल्कुल ऑप्शन नंबर की आएगी ए। तो बिल्कुल जी बहुत वधिया, जिहड़े भी कैंडिडेट दस रहे हैं बहुत वधिया दस रहे हैं। नैक्सट करते हैं जी आपां, तो नैक्सट क्वेश्चन है, देखो जी नेक्स्ट। एक बच्चा रोन लगता है जदों उसकी दादी उस नू मां की गोदी विचों चुक लेंदी है, तो बच्चा क्यों रोंदा है? ऑप्शन ए समाजिक कारण करके, ऑप्शन बी भावात्मिक कारण, ऑप्शन
ਆਪਸ਼ਨ ਸੀ ਅਜਨ, ਮਤਲਬ ਜਿਹੜੀ ਉਹ ਹੁੰਦਾ ਨਾ ਅਜਨ ਬਦੀ ਕਰਕੇ, ਜਾਂ ਆਪਸ਼ਨ ਡੀ ਜੁਦਾਈ ਹੋਣ ਦਾ ਡਰ, ਕੀ ਆਏਗਾ? ਅਜਨਬੀ, ਮਤਲਬ ਅਜਨਬੀ, ਅਜਨਬੀ ਮਤਲਬ ਡੀ ਆਪਸ਼ਨ ਸੀ 'ਚ ਲਿਖਿਆ ਹੋਇਆ। ਕੀ ਆਏਗਾ ਬਈ? ਇੱਕ ਬੱਚਾ ਰੋਣ ਲੱਗਦਾ ਜਦੋਂ ਉਸਦੀ ਦਾਦੀ ਉਸਨੂੰ ਮਾਂ ਦੀ ਗੋਦੀ 'ਚੋਂ ਚੱਕ ਲੈਂਦੀ ਹੈ। ਕੀ ਕਾਰਨ ਹੈ? ਆਪਸ਼ਨ ਨੰਬਰ ਬੀ ਆਏਗਾ, ਭਾਵਾਤਮਕ ਕਾਰਨ। ਬਿਲਕੁਲ ਜੀ, ਬਹੁਤ ਸੇ ਸਾਰੇ ਕੈਂਡੀਡੇਟ ਜ਼ਿਆਦਾਤਰ ਸਹੀ ਆਪਸ਼ਨ ਦਿੱਤੀ ਹੈ, ਆਪਸ਼ਨ ਨੰਬਰ ਬੀ ਆਏਗਾ, ਭਾਵਾਤਮਕ ਕਾਰਨ। ਬਿਲਕੁਲ ਹੈ ਜੀ, ਆਪਸ਼ਨ ਨੰਬਰ ਬੀ, ਬਹੁਤ ਵਧੀਆ ਜੀ, ਆਪਸ਼ਨ ਨੰਬਰ ਬੀ। ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ, ਆਪਸ਼ਨ ਨੰਬਰ ਬੀ ਆਏਗਾ, ਬਿਲਕੁਲ ਰਾਈਟ ਹੈ ਆਪਸ਼ਨ ਨੰਬਰ ਬੀ। ਤਾਂ ਜਦੋਂ ਬੱਚਾ ਰੋਂਦਾ ਹੈ ਦਾਦੀ ਮਾਂ ਉਸਨੂੰ ਚੱਕ ਲੈਂਦੀ ਹੈ, ਉਹ ਭਾਵਾਤਮਕ ਕਾਰਨ ਕਰਕੇ। ਤਾਂ ਬਿਲਕੁਲ ਜੀ, ਆਪਸ਼ਨ ਨੰਬਰ ਬੀ। ਨੈਕਸਟ ਕਰਦੇ ਹਾਂ ਜੀ ਆਪਾਂ। ਦੇਖੋ ਜੀ ਨੈਕਸਟ, ਧਿਆਨ ਨਾਲ ਕੁਸ਼ਚਨ ਨੂੰ ਸਮਝਿਓ। ਯੈਸ ਯੈਸ, ਇਮੋਸ਼ਨਸ, ਤਾਂ ਧਿਆਨ ਨਾਲ ਸਮਝਿਓ ਜੀ। ਸੰਵੇਗ, ਸੰਵੇਗ ਵਿੱਚ ਕਿਹੜਾ ਤੱਤ ਆਮ ਤੌਰ 'ਤੇ ਸਭ ਤੋਂ ਜ਼ਿਆਦਾ ਜ਼ਰੂਰੀ ਸਮਝਿਆ ਜਾਂਦਾ ਹੈ? ਸੰਵੇਗ ਦੇ ਵਿੱਚ ਕੀ ਆਏਗਾ? ਆਪਸ਼ਨ ਨੰਬਰ ਏ, ਅੰਤ ਵਿੱਚ ਸੰਤੁਲਨ ਦਾ ਕਾਇਮ ਹੋਣਾ। ਆਪਸ਼ਨ ਬੀ, ਭਾਵਨਾਵਾਂ ਵਿੱਚ ਵਿਭਿੰਨ ਦਰਜਾ। ਆਪਸ਼ਨ ਸੀ, ਸਰੀਰਕ ਤਬਦੀਲੀਆਂ। ਆਪਸ਼ਨ ਡੀ, ਆਮ ਉਤੇਜਨਾ। ਸੰਵੇਗ ਮਤਲਬ ਤੁਸੀਂ ਦੇਖੋ ਜਿਵੇਂ ਕੋਈ ਆਪਣੇ ਇਮੋਸ਼ਨਸ, ਆਪਣੇ ਭਾਵ, ਜਦੋਂ ਆਪਣੇ ਕੋਈ ਭਾਵ ਹੁੰਦੇ ਹੈ ਉਹਦੇ ਵਿੱਚ ਸਭ ਤੋਂ ਜ਼ਿਆਦਾ ਕਿਹਨੂੰ ਜ਼ਰੂਰੀ ਸਮਝਿਆ ਜਾਂਦਾ, ਜਿਹੜੀ ਆਪਣੀ ਭਾਵ। ਤਾਂ ਦੇਖੋ ਸੰਵੇਗ ਮਤਲਬ ਭਾਵ ਹੁੰਦਾ, ਤਾਂ ਇਹਦੇ ਵਿੱਚ ਭਾਵ ਕਿੱਥੇ ਲਿਖਿਆ ਹੋਇਆ, ਕਿਹੜੀ ਆਪਸ਼ਨ ਦੇ ਵਿੱਚ ਭਾਵ ਲਿਖਿਆ ਹੋਇਆ? ਬਸ ਉਹੀ ਆਪਸ਼ਨ ਹੋਏਗੀ। ਤਾਂ ਜਿਹੜੀ ਆਪਸ਼ਨ ਦੇ ਵਿੱਚ ਤੁਹਾਨੂੰ ਭਾਵ ਦਿਖਦਾ ਪਿਆ ਉਹ ਆਪਸ਼ਨ ਰਾਈਟ ਹੋਏਗੀ। ਕੀ ਆਏਗਾ? ਰਾਈਟ ਆਪਸ਼ਨ, ਭਾਵਨਾਵਾਂ ਵਿੱਚ ਵਿਭਿੰਨ ਦਰਜਾ। ਵੀ ਆਪਣਾ ਦਰਜਾ ਕੀ ਹੈ ਉਹਦੇ ਵਿੱਚ? ਤਾਂ ਉਹ ਵੀ ਆਪਣਾ ਕਿਸ ਦਰਜੇ ਤੱਕ ਕੋਈ ਚੀਜ਼ ਨੂੰ ਸੋਚ ਰਹੇ ਹੈ, ਭਾਵ ਹੈ ਆਪਣਾ, ਤਾਂ ਕੀ ਆਪਣੇ ਇਮੋਸ਼ਨਸ ਹੈ। ਤਾਂ ਇਹੀ ਹੋਏਗਾ ਰਾਈਟ ਆਪਸ਼ਨ, ਆਪਸ਼ਨ ਨੰਬਰ ਬੀ। ਤਾਂ ਬਿਲਕੁਲ ਜੀ, ਆਪਸ਼ਨ ਨੰਬਰ ਬੀ, ਬਿਲਕੁਲ। ਰਾਧਨਾ ਰਾਣੀ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਤਾਂ ਆਪਸ਼ਨ ਨੰਬਰ ਬੀ ਆਏਗਾ। ਤਾਂ ਬਹੁਤ ਵਧੀਆ, ਕੁਸ਼ਚਨ ਨੂੰ ਇਸ ਢੰਗ ਨਾਲ ਸਮਝਿਆ ਕਰੋ ਕਿ ਸਾਰਾ ਕੁਝ ਕਲੀਅਰ ਹੋ ਜਾਏ। ਤਾਂ ਨੈਕਸਟ ਨੈਕਸਟ ਹੈ ਜੀ, ਇੱਕ ਬੱਚੇ ਦੀ ਅਕਾਦਮਿਕ ਪ੍ਰਾਪਤੀ ਲਈ ਕਿਹੜਾ ਕਾਰਕ ਸਭ ਤੋਂ ਵੱਧ ਜ਼ਿੰਮੇਵਾਰ ਹੈ? ਆਪਸ਼ਨ ਏ, ਸੰਵੇਗਾਂ ਤੋਂ ਮੁਕਤੀ। ਆਪਸ਼ਨ ਬੀ, ਉਸ ਦੀਆਂ ਪੜ੍ਹਨ ਆਦਤਾਂ। ਆਪਸ਼ਨ ਸੀ, ਉਸ ਵਿੱਚ ਪ੍ਰੇਰਣਾ। ਆਪਸ਼ਨ ਡੀ, ਉਸ ਦੀ ਪੜ੍ਹਨ ਦੀ ਰਫਤਾਰ। ਕੀ ਆਏਗਾ ਜੀ? ਕੀ ਆਏਗਾ? ਇੱਕ ਬੱਚੇ ਦੀ ਅਕਾਦਮਿਕ ਪ੍ਰਾਪਤੀ ਲਈ ਕਿਹੜਾ ਕਾਰਕ ਸਭ ਤੋਂ ਵੱਧ ਜ਼ਿੰਮੇਵਾਰ ਹੈ? ਰਾਈਟ ਆਪਸ਼ਨ, ਉਸ ਵਿੱਚ ਪ੍ਰੇਰਣਾ। ਤਾਂ ਬਿਲਕੁਲ ਆਪਸ਼ਨ ਨੰਬਰ ਸੀ ਆਏਗਾ ਜੀ, ਸੀ ਬਿਲਕੁਲ ਰਾਈਟ ਹੈ। ਯੈਸ ਯੈਸ, ਗੈਰੀ ਸਿੰਘ ਜੀ, ਬਹੁਤ ਵਧੀਆ। ਤਾਂ ਆਪਸ਼ਨ ਨੰਬਰ ਕੀ ਆਏਗਾ ਜੀ? ਉਸ ਵਿੱਚ ਪ੍ਰੇਰਣਾ, ਆਪਸ਼ਨ ਨੰਬਰ ਸੀ। ਸੀ ਬਿਲਕੁਲ ਰਾਈਟ ਹੈ ਜੀ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ, ਆਪਸ਼ਨ ਨੰਬਰ ਸੀ ਆਏਗਾ, ਬਿਲਕੁਲ ਰਾਈਟ, ਆਪਸ਼ਨ ਨੰਬਰ ਸੀ। ਤਾਂ ਬਿਲਕੁਲ ਜੀ, ਆਪਸ਼ਨ ਨੰਬਰ ਸੀ ਆਏਗਾ, ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ, ਬਹੁਤ ਵਧੀਆ ਦੱਸ ਰਹੇ ਨੇ, ਬਹੁਤ ਵਧੀਆ ਜੀ। ਤਾਂ ਬਹੁਤ ਵਧੀਆ, ਅੱਜ ਤੁਸੀਂ ਅਟੈਂਪਟ ਕੀਤੇ ਬਾਲ ਵਿਕਾਸ ਦੇ ਕੁਸ਼ਚਨ, ਬਹੁਤ ਹੀ ਵਧੀਆ। ਨੈਕਸਟ ਕਰਦੇ ਹਾਂ ਜੀ ਆਪਾਂ। ਨੈਕਸਟ ਹੈ ਦੇਖੋ ਜੀ, ਨੈਕਸਟ ਕੁਸ਼ਚਨ ਹੈ,
ਉਹ ਵਰਨ ਜਿਨ੍ਹਾਂ ਦਾ ਵਰਨ ਜਾਂ ਅੱਖਰ ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਸਾਹ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲਦਾ ਹੈ ਜਾਂ ਬਾਹਰ ਨਿਕਲੇ। ਆਪਸ਼ਨ ਏ ਸਵਰ, ਆਪਸ਼ਨ ਬੀ ਵਿਅੰਜਨ, ਆਪਸ਼ਨ ਸੀ ਅਨੁਨਾਸਿਕ, ਆਪਸ਼ਨ ਡੀ ਦੁੱਤ। ਉਹ ਵਰਨ ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਸਾਹ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲੇ। ਤਾਂ ਰਾਈਟ ਆਪਸ਼ਨ ਕੀ ਆਏਗਾ ਜੀ? ਆਪਸ਼ਨ ਏ ਸਵਰ। ਤਾਂ ਬਿਲਕੁਲ ਰਾਈਟ ਆਪਸ਼ਨ ਨੰਬਰ ਏ ਸਵਰ ਆਏਗਾ। ਵੈਰੀ ਮੋਸਟ ਇੰਪੋਰਟੈਂਟ ਕੁਸ਼ਚਨ, ਤਾਂ ਆਪਸ਼ਨ ਨੰਬਰ ਏ ਆਏਗਾ ਜੀ, ਬਿਲਕੁਲ ਰਾਈਟ ਆਪਸ਼ਨ ਨੰਬਰ ਏ। ਉਹ ਵਰਨ ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਸਾਹ ਮੂੰਹ ਵਿੱਚੋਂ ਬਰੋਕ ਬਾਹਰ ਨਿਕਲੇ ਕਿਹਾ ਜਾਂਦਾ? ਆਪਸ਼ਨ ਨੰਬਰ ਏ ਸਵਰ ਕਿਹਾ ਜਾਂਦਾ। ਬਿਲਕੁਲ ਰਾਈਟ ਸੀ ਆਪਸ਼ਨ ਨੰਬਰ ਏ। ਤਾਂ ਬਹੁਤ ਵਧੀਆ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜਿੰਨੇ ਵੀ ਕੈਂਡੀਡੇਟ ਬਣੇ ਆ ਜੀ, ਬਹੁਤ ਵਧੀਆ ਜੀ। ਤਾਂ ਆਪਸ਼ਨ ਏ ਆਏਗਾ, ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ, ਆਪਸ਼ਨ ਨੰਬਰ ਏ। ਨੈਕਸਟ, ਦੇਖੋ ਜੀ ਨੈਕਸਟ, ਯੈਸ ਗੈਰੀ ਸਿੰਘ ਜੀ, ਤਾਂ ਨੈਕਸਟ ਹੈ, ਜਿਹੜੇ ਸ਼ਬਦ ਪੜਨਾਵ ਵੀ ਹੋਣ ਜਿਨ੍ਹਾਂ ਦਾ ਜਵਾਬ, ਇੱਥੇ ਜਵਾਬ ਲਿਖਿਆ ਹੋਵੇ, ਜਵਾਬ ਹਾਂ ਨਹੀਂ ਵਿੱਚ ਆਵੇ, ਤੁਹਾਨੂੰ ਕੀ ਕਿਹਾ ਜਾਂਦਾ? ਆਪਸ਼ਨ ਏ ਨਿੱਜਵਾਚਕ, ਆਪਸ਼ਨ ਬੀ ਸੰਬੰਧਵਾਚਕ, ਆਪਸ਼ਨ ਸੀ ਪ੍ਰਸ਼ਨਵਾਚਕ, ਆਪਸ਼ਨ ਡੀ ਨਿਸ਼ਚੈਵਾਚਕ। ਏ ਬੀ ਸੀ ਡੀ, ਯੈਸ ਯੈਸ ਬਲਜੀਤ ਸਿੰਘ ਜੀ, ਯੈਸ। ਕੀ ਆਏਗਾ? ਜਿਹੜੇ ਸ਼ਬਦ ਪੜਨਾਵ ਵੀ ਹੋਣ ਤੇ ਜਿਨ੍ਹਾਂ ਦਾ ਜਵਾਬ ਹਾਂ ਜਾਂ ਨਹੀਂ ਵਿੱਚ ਹੋਵੇ ਉਹਨੂੰ ਕੀ ਕਿਹਾ ਜਾਂਦਾ? ਐਵੇਂ ਘੁਮਾ ਕੇ ਜੇ ਕੁਸ਼ਚਨ ਪਾਇਆ ਹੈ, ਬਹੁਤ ਸਿੰਪਲ। ਕੀ ਆਏਗਾ ਜੀ ਆਪਸ਼ਨ ਨੰਬਰ, ਕਿ ਜਿਹੜੇ ਸ਼ਬਦ ਪੜਨਾਵ ਵੀ ਹੋਣ ਤੇ ਜਿਨ੍ਹਾਂ ਦਾ ਜਵਾਬ ਜਿਹੜਾ ਹਾਂ ਜਾਂ ਨਹੀਂ ਵਿੱਚ ਹੋਵੇ। ਤਾਂ ਰਾਈਟ ਆਪਸ਼ਨ ਆਪਸ਼ਨ ਨੰਬਰ ਸੀ, ਪ੍ਰਸ਼ਨਵਾਚਕ, ਬਿਲਕੁਲ। ਤਾਂ ਆਪਸ਼ਨ ਨੰਬਰ ਸੀ ਆਏਗਾ, ਪ੍ਰਸ਼ਨਵਾਚਕ, ਤਾਂ ਬਿਲਕੁਲ ਰਾਈਟ ਹੈ ਜੀ, ਆਪਸ਼ਨ ਨੰਬਰ ਸੀ ਆਏਗਾ। ਜਿਹੜੇ ਵੀ ਕੈਂਡੀਡੇਟ ਦੱਸ ਰਹੇ ਨੇ, ਤਾਂ ਆਪਸ਼ਨ ਨੰਬਰ ਸੀ, ਪ੍ਰਸ਼ਨਵਾਚਕ, ਬਿਲਕੁਲ ਬਿਲਕੁਲ ਬਿਲਕੁਲ, ਯੈਸ। 565 ਨਾਂਵ, ਪੜਨਾਂਵ ਅਤੇ ਵਿਸ਼ੇਸ਼ਣ, ਉਸ ਦਿਨ ਵੀ ਮੈਂ ਤੁਹਾਨੂੰ ਯਾਦ ਕਰਾਇਆ ਸੀ, ਯਾਦ ਰੱਖੇ ਹੋਏ ਵਾਲੇ ਤਾਂ ਪੱਕਾ। ਦੇਖੋ ਜੀ ਨੈਕਸਟ ਨੈਕਸਟ, ਤਾਂ ਕਿਉਂਕਿ ਉਹ ਪੜਨਾਂਵ ਵੀ ਹੈ ਤੇ ਜਿਨ੍ਹਾਂ ਦਾ ਜਿਹੜਾ ਜਵਾਬ ਹਾਂ ਜਾਂ ਨਾ, ਕਿਉਂਕਿ ਪ੍ਰਸ਼ਨਵਾਚਕ ਹੀ ਹੁੰਦੇ ਆ ਕਿ ਜਦੋਂ ਆਪਾਂ ਕਿਸੇ ਨੂੰ ਪ੍ਰਸ਼ਨ ਪੁੱਛਦੇ ਆ ਹਾਂ ਜਾਂ ਨਾ ਦੇ ਵਿੱਚ ਕੋਈ ਜਵਾਬ ਆਵੇ। ਨੈਕਸਟ ਹੈ ਜੀ, ਭਾਰਤ ਖੁਸ਼ ਹੈ ਕਿ ਉਸਨੇ ਮੈਚ ਜਿੱਤ ਲਿਆ ਹੈ, ਇਹ ਕਿਸ ਕਿਸਮ ਦਾ ਵਾਕ ਹੈ? ਆਪਸ਼ਨ ਏ ਸਧਾਰਨ, ਆਪਸ਼ਨ ਬੀ ਮਿਸ਼ਰਤ, ਆਪਸ਼ਨ ਸੀ ਵਿਸਮਕ, ਆਪਸ਼ਨ ਡੀ ਸਾਰੇ। ਏ ਬੀ ਸੀ ਡੀ, ਏ ਆਏਗਾ, ਬੀ ਆਏਗਾ, ਸੀ ਆ। ਸਧਾਰਨ ਵਾਕ ਹੈ, ਮਿਸ਼ਰਤ ਵਾਕ ਹੈ, ਵਿਸਮਿਕ ਵਾਕ ਹੈ ਜਾਂ ਸਾਰੇ? ਭਾਰਤ ਖੁਸ਼ ਹੈ ਕਿ ਉਸਨੇ ਮੈਚ ਜਿੱਤ ਲਿਆ, ਤੁਹਾਨੂੰ ਪਤਾ ਹੀ ਹੈ ਜੀ ਇਸ ਵਾਰ ਵੀ ਜਿਹੜਾ ਵਰਲਡ ਕੱਪ ਹੋਣਾ ਹੈ ਇੰਗਲੈਂਡ ਦੇ ਵਿੱਚ ਜੁਲਾਈ 'ਚ। ਰਾਈਟ ਆਪਸ਼ਨ ਜਿਹੜੇ ਵੀ ਕੈਂਡੀਡੇਟ ਕਹਿ ਰਹੇ ਆ, ਆਪਸ਼ਨ ਨੰਬਰ ਬੀ ਮਿਸ਼ਰਤ ਵਾਕ। ਤਾਂ ਕਿਹੜਾ ਵਾਕ ਹੈ? ਮਿਸ਼ਰਤ। ਤਾਂ ਕੀ ਆਏਗਾ? ਮਿਸ਼ਰਤ ਵਾਕ ਹੈ ਇਹ। ਤਾਂ ਆਪਸ਼ਨ ਨੰਬਰ ਬੀ, ਕਿ ਭਾਰਤ ਖੁਸ਼ ਹੈ ਕਿ ਉਸਨੇ ਮੈਚ ਜਿੱਤ ਲਿਆ, ਆਪਸ਼ਨ ਨੰਬਰ ਬੀ ਮਿਸ਼ਰਤ। ਇਹ ਸਧਾਰਨ ਨਹੀਂ ਹੈ, ਇਹ ਵਿਸਮਿਕ ਨਹੀਂ ਹੈ, ਇਹ ਮਿਸ਼ਰਤ ਵਾਕ ਹੈ।
ਤਾਂ ਬਿਲਕੁਲ ਜੀ ਬਿਲਕੁਲ ਇਹੋ ਜਿਹੇ ਕੁਐਸਚਨ ਪੁੱਛੇ ਜਾਂਦੇ ਆ। ਆਪਸ਼ਨ ਨੰਬਰ ਬੀ ਆਏਗਾ ਮਿਸ਼ਰਤ, ਇਹ ਮਿਸ਼ਰਤ ਵਾਕ ਬਣੀ ਜਾਂਦਾ, ਇਹ ਸਧਾਰਨ ਨਹੀਂ ਬਣਦਾ ਪਿਆ, ਕਿਉਂਕਿ ਕੀ ਲਿਖਿਆ ਹੈ ਕਿ ਭਾਰਤ ਖੁਸ਼ ਹੈ ਕਿ ਉਸਨੇ ਮੈਚ ਜਿੱਤ ਲਿਆ। ਯੈਸ, ਐਕਸਕਲਾਮੇਟਰੀ ਜਿਹੜਾ ਵਿਸਮਿਕ ਮਤਲਬ ਜਿਹਦੇ ਸਾਈਨ ਲੱਗਿਆ ਹੁੰਦਾ ਇੱਕ ਡੰਡੀ ਪਾ ਕੇ ਥੱਲੇ ਬਿੰਦੀ ਪਾ ਦਿੰਦੇ ਆ, ਐਕਸਕਲਾਮੇਟਰੀ ਸਾਈਨ, ਉਹ ਜੇ ਹੁੰਦਾ ਫਿਰ ਵਿਸਮਿਕ ਬਣ ਜਾਣਾ ਸੀ। ਯੈਸ ਯੈਸ ਗੈਰੀ ਸਿੰਘ ਜੀ, ਖੁਸ਼ੀ ਗਮੀ ਦੇ ਇੱਕੋ ਦਮ ਭਾਵ ਕਿ ਦੇਖੋ ਜੇ ਇਹਨੂੰ ਆਪਾਂ ਵਿਸਮਿਕ ਬਣਾ ਦਿੰਦੇ ਤਾਂ ਜੋ ਬਹੁਤ ਜ਼ਿਆਦਾ ਪ੍ਰਸੰਨਤਾ ਦੇ ਨਾਲ ਅੱਗੇ ਸਾਈਨ ਪਾ ਦਿੰਦੇ ਹੋ ਕਿ ਹੂੜਾ, ਮਤਲਬ ਉਹ ਤਾਂ ਇੰਗਲਿਸ਼ 'ਚ ਆ ਜਾਂਦਾ, ਤਾਂ ਮਤਲਬ ਕੁਛ ਵੀ ਪੰਜਾਬੀ 'ਚ ਲਿਖ ਕੇ ਬਹੁਤ ਜ਼ਿਆਦਾ ਖੁਸ਼ੀ ਦਾ ਕੋਈ ਵਰਡ ਲਿਖ ਕੇ ਵਿਸਮਿਕ ਸਾਈਨ ਪਾ ਦਿੰਦੇ, ਅੱਗੇ ਲਿਖ ਦਿੰਦੇ ਕਿ ਉਸਨੇ ਮੈਚ ਜਿੱਤ ਲਿਆ ਜਾਂ ਭਾਰਤ ਨੇ ਮੈਚ ਜਿੱਤ ਲਿਆ, ਉਹ ਵਿਸਮਿਕ ਬਣ ਜਾਂਦਾ। ਤਾਂ ਬਿਲਕੁਲ ਬਿਲਕੁਲ ਆਪਸ਼ਨ ਨੰਬਰ ਬੀ ਆਏਗਾ। ਨੈਕਸਟ ਹੈ ਕਿ ਓਪਰੇ ਪੁਰਸ਼ ਨੂੰ ਸਰਕਾਰੀ ਚਿੱਠੀ ਲਿਖਣ ਸਮੇਂ ਕਿਹੜਾ ਸੰਬੋਧਨੀ ਸ਼ਬਦ ਲਿਖਿਆ ਜਾਂਦਾ ਹੈ? ਆਪਸ਼ਨ ਏ ਮੇਰੇ ਪਿਆਰੇ, ਆਪਸ਼ਨ ਬੀ ਸ਼੍ਰੀਮਾਨ ਜੀ, ਆਪਸ਼ਨ ਸੀ ਪੂਜਨੀਆ ਪੂਜਨੀਕ, ਆਪਸ਼ਨ ਡੀ ਸਤਿਕਾਰਯੋਗ। ਤਾਂ ਓਪਰੇ ਪੁਰਸ਼ ਨੂੰ ਜਦੋਂ ਆਪਾਂ ਕੋਈ ਸਰਕਾਰੀ ਚਿੱਠੀ ਲਿਖਣ ਸਮੇਂ ਕੀ ਲਾਉਂਦੇ? ਕੀ ਆਏਗਾ ਜੀ ਆਪਸ਼ਨ ਏ ਆਪਸ਼ਨ ਬੀ? ਕੀ ਆਏਗਾ ਜੀ ਓਪਰੇ ਪੁਰਸ਼ ਨੂੰ ਸਰਕਾਰੀ ਚਿੱਠੀ ਲਿਖਣ ਸਮੇਂ ਕਿਹੜਾ ਸੰਬੋਧਨੀ ਸ਼ਬਦ ਲਿਖਿਆ ਜਾਂਦਾ ਹੈ? ਰਾਈਟ ਆਪਸ਼ਨ ਆਪਸ਼ਨ ਨੰਬਰ ਬੀ ਸ਼੍ਰੀਮਾਨ ਜੀ, ਤਾਂ ਬੀ ਆਏਗਾ ਆਪਸ਼ਨ ਨੰਬਰ ਬੀ ਆਏਗਾ ਜੀ ਸ਼੍ਰੀਮਾਨ ਜੀ। ਤਾਂ ਬਿਲਕੁਲ ਇੱਥੇ ਓਪਰੇ ਪੁਰਸ਼ ਦੀ ਗੱਲ ਕੀਤੀ ਗਈ ਹੈ, ਤਾਂ ਓਪਰੇ ਪੁਰਸ਼ ਵੇਲੇ ਆਪਾਂ ਕੀ ਲਾਵਾਂਗੇ? ਸ਼੍ਰੀਮਾਨ ਜੀ, ਕਿਉਂਕਿ ਉਹ ਆਪਾਂ ਨੂੰ ਜਾਣਦਾ ਨਹੀਂ ਹੈ, ਬਸ ਆਪਾਂ ਨੂੰ ਪੁਰਸ਼ ਬਾਰੇ ਪਤਾ ਕਿ ਓਪਰਾ ਪੁਰਸ਼ ਆ, ਸਰਕਾਰੀ ਚਿੱਠੀ ਲਿਖ ਰਹੇ ਹੈ, ਤਾਂ ਨਾ ਤਾਂ ਮੇਰੇ ਪਿਆਰੇ ਆਏਗਾ, ਨਾ ਪੂਜਨੀਆ ਜਾਂ ਪੂਜਨੀਕ ਆਏਗਾ, ਕੁਛ ਨਹੀਂ ਆਏਗਾ, ਸਿਰਫ ਸ਼੍ਰੀਮਾਨ ਜੀ ਆਏਗਾ, ਤਾਂ ਸਤਿਕਾਰਯੋਗ ਵੀ ਇਹਦੇ ਵਿੱਚ ਨਹੀਂ ਆਏਗਾ। ਤਾਂ ਬਿਲਕੁਲ ਜੀ, ਤਾਂ ਆਪਾਂ ਨਹੀਂ ਲਿਖ ਸਕਦੇ ਕਿ ਸਤਿਕਾਰਯੋਗ ਉੱਪਰੇ ਪੁਰਸ਼ ਜੀ, ਆਪਾਂ ਇਹ ਚੀਜ਼ ਨਹੀਂ ਲਿਖ ਸਕਦੇ, ਵੀ ਆਏਗਾ ਸ਼੍ਰੀਮਾਨ ਜੀ ਉੱਪਰੇ ਪੁਰਸ਼ ਜੀ, ਜੋ ਵੀ ਸ਼੍ਰੀਮਾਨ ਉੱਪਰੇ ਪੁਰਸ਼ ਜੀ, ਕੋਈ ਵੀ ਉੱਪਰਾ ਪੁਰਸ਼ ਹੋਇਆ, ਸ਼੍ਰੀਮਾਨ ਉੱਪਰਾ ਪੁਰਸ਼ ਐਂ ਲਿਖਾਂਗੇ, ਤਾਂ ਸਤਿਕਾਰਯੋਗ ਉੱਪਰਾ ਪੁਰਸ਼ ਨਹੀਂ ਲਿਖ ਸਕਦੇ। ਬਿਲਕੁਲ ਆਪਸ਼ਨ ਨੰਬਰ ਬੀ ਆਏਗਾ, ਤਾਂ ਆਪਸ਼ਨ ਨੰਬਰ ਬੀ ਆਏਗਾ ਜੀ। ਨੈਕਸਟ ਕਰਦੇ ਹਾਂ, ਤਾਂ ਇਹ ਜ਼ਰੂਰ ਯਾਦ ਰੱਖਿਆ ਕਰੋ ਜੀ, ਕਿਉਂਕਿ ਇਹੋ ਜਿਹੇ ਕੁਐਸਚਨ ਪੱਕਾ ਇਗਜ਼ਾਮ 'ਚ ਪੁੱਛੇ ਜਾਂਦੇ ਆ, ਇਹਨਾਂ ਨਾਲ ਰਿਲੇਟਡ ਜੇ ਕੁਐਸਚਨ ਪੁੱਛੇ ਜਾਣਗੇ ਤਾਂ ਬਹੁਤ ਵਧੀਆ ਜੀ। ਹਰ ਤਰ੍ਹਾਂ ਦੇ ਕੁਐਸਚਨ ਆਪਾਂ ਤਿਆਰ ਕਰ ਲੈਣੇ ਆ, ਕੋਈ ਵੀ ਆਵੇ ਆਪਾਂ ਨੂੰ ਪਤਾ ਹੋਵੇ ਕਿ ਹੈ ਕੀ। ਨੈਕਸਟ, ਇੱਟ ਚੁੱਕਦੇ ਨੂੰ ਡੈਸ਼ ਚੁੱਕਣਾ, ਮੁਹਾਵਰੇ ਨੂੰ ਪੂਰਾ ਕਰੋ, ਇੱਟ ਤਲਵਾਰ ਪੱਥਰ ਜਾਂ ਸੋਟੀ, ਕੀ ਆਏਗਾ ਜੀ? ਇੱਟ ਚੁੱਕਦੇ ਨੂੰ ਡੈਸ਼ ਚੁੱਕਣਾ, ਲਾਈਕ ਜ਼ਰੂਰ ਕਰ ਦਿਓ ਜੀ, ਜਿਹੜੇ ਵੀ ਕੈਂਡੀਡੇਟ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ ਵੀਡੀਓ ਨੂੰ ਜ਼ਰੂਰ ਜੀ। ਇੱਟ ਚੁੱਕਦੇ ਨੂੰ ਪੱਥਰ ਚੁੱਕਣਾ, ਆਪਸ਼ਨ ਨੰਬਰ ਸੀ ਆਏਗਾ, ਬਿਲਕੁਲ ਰਾਈਟ। ਤਾਂ ਇੱਟ ਚੁੱਕਦੇ ਨੂੰ ਬਿਲਕੁਲ ਬਿਲਕੁਲ ਪੱਥਰ ਆਏਗਾ, ਬਿਲਕੁਲ ਰਾਈਟ ਆਪਸ਼ਨ ਨੰਬਰ ਸੀ। ਨੈਕਸਟ, ਨੈਕਸਟ ਹੈ ਸੰਖਿਆ ਵਾਚਕ ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਹੁੰਦੇ ਹੈ? ਆਪਸ਼ਨ ਏ 4 ਤਰ੍ਹਾਂ ਦੇ, ਆਪਸ਼ਨ ਬੀ 5 ਤਰ੍ਹਾਂ ਦੇ, ਆਪਸ਼ਨ ਸੀ 6 ਤਰ੍ਹਾਂ ਦੇ, ਆਪਸ਼ਨ ਡੀ 7 ਤਰ੍ਹਾਂ ਦੇ। ਤਾਂ ਸੰਖਿਆ ਵਾਚਕ ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਹੁੰਦੇ ਆ?
मुस्कान जी, जदों भी कोई न्यूज़ आई जरूर दसांगे। सुमन जी जरूर। संख्यावाचक विशेषण किन्नी तरह? देखो थोनू पता ही है, उस दिन भी मैं दस्या सी 565 दे नाल जिहड़े विशेषण है वो किन्ने तरह के होंगे, 5 तरह के। बट जदों अगों उन्हां दी टाइप है संख्यावाचक विशेषण, वो दसना किन्ने तरह की है, तो सारे कैंडीडेट ने की करना जी, संख्या मतलब विशेषण है जिहड़े 5 तरह के होंगे तो आपां नूं पता है, पर जिहड़ियां अगों 5 तरह दियां उहदियां टाइप्स है, वो 5 तरह दियां जिहड़ियां टाइप्स है वो अगों किन्ने तरह नाल वंडियां होईयां है, वो जरूर सारे कैंडीडेट्स ने एक बार पढ़ लेना है। जे तुसी पढ़ लोगे सौखा जिहा टॉपिक है ठीक है जी, नहीं तो थोनू एक दिन मैं मॉक टेस्ट के विच दस देंगा कि दस देवांगा कि जिहड़े अगों इहदियां टाइप्स है वो किन्ने तरह नाल वंडियां है, तो मैनूं दस दिओ जी। जे तां ईजी टॉपिक है तुसी आप पढ़ लोगे ठीक है, नहीं तो एक दो दिन आज टॉपिक इसे टॉपिक नूं लैके अगो टाइप्स नूं तां मैं थोनू दस देंगा, दस दिओ मैनू। जे तुसी आपे टॉपिक रीड आउट कर लोगे तो ठीक है जी, नहीं तो फिर दस देवांगा। तो की आएगा ऑप्शन नंबर, की आएगा ऑप्शन नंबर डी आएगा, 7 तरह नाल। संख्यावाचक विशेषण किन्ने तरह का होंगे? 7 तरह का। तो इन 7 तरह नाल अगों वंड दिता जाता है जी, तो संख्यावाचक विशेषण दी अगों 7 टाइप्स है। तो जरूर सुरिंदर सिंह जी बहुत बहुत स्वागत है जी, बहुत बहुत। लास्ट क्वेश्चन सी जी अज दे मॉक टेस्ट दा ये। तो नैक्सट तो जरूर जी, जे तुसी कहोगे तो मैं दस देंगा थोनू कि किन्ने टाइप्स दियाँ अगों दी अगों। अगर जे तुसी सौखा टॉपिक विशेषण पढ़ लोगे किसी भी ग्रामर चो तो फिर तुसी आपदे आप भी पढ़ लियो, क्योंकि कोई भी ग्रामर की बुक चक के जी। यस यस गैर सिंह जी मिल जानी है, ग्रामर का इंपोर्टेंट टॉपिक है, हर ग्रामर के पाए होंगे विशेषण, तो अगों इन्हां दियां टाइप्स भी पईआं ही होणगियां, हर बुक के मिल जाएगियां। अगर ना भी थोनू मिली है तो कोई गल नहीं, मैं थोनू दस देंगे। नैक्सट है जी वोकैब्स ऑफ द डे। डेनीजन निवासी या वासी, क्रिपल हुंदा अपाहज विकलांग, कारनेज हुंदा कतलेआम हत्याकांड, तो इलिटरेट हुंदा अनपढ़। यस अमरजीत सिंह जी ग्रामर की बुक चकोगे तो जरूर तुसी देख लियो, अगर ना मिले तो थोनू मैं मॉक टेस्ट के विच ही दस देवांगा कि अगों कितनी टाइप्स के 5 टाइप्स भी तो अगों भी टाइप्स, ये इंपोर्टेंट हो जाता है कि भी क्वेश्चन आपां नूं अगों पूछ लिया जाता है, क्योंकि ये सारे नूं पता होएगा कि विशेषण किन्ने तरह का, बट जिहड़ियां अगों दियां टाइप्स है उहदे बारे आपां कई बार नहीं पढ़ते छड़ दिंदे हैं। तो जरूर बनाओ जी इहदे सेंटेंस की आएगा। डेनीजन निवासी या वासी जो मर्जी, क्रिपल हुंदा अपाहज विकलांग, कारनेज हुंदा कतलेआम हत्याकांड, इलिटरेट हुंदा अनपढ़। तां सरवन सिंह जी ईटीटी वालियां दी कोई भी न्यूज़ आई जरूर दसांगे, क्योंकि उस दिन भी मैं तुहानूं कहा सी कोड ऑफ कंडक्ट है जी, हले कोड ऑफ कंडक्ट जिहड़ा चोन जाबता लग्या उहदे करके थोड़ियां न्यूज़ हाले घट आउणगियां, जिवें ही चोन जाबता खुल्लिया उवें न्यूज़ ही न्यूज़ अपने कोल आउणगियां वाधू। यस मुस्कान जी लाइव दे विच ही दसांगा थोनू मैं, जे कल देख लियो, अगर जे थोनू कल च मिल गया ये पूरा विशेषण दियां टाइप्स अगों ठीक है, नहीं तो कल तुसीं मैनूं दस दिओ जी, परसों या जदों भी परसों आपां थोनू दस देंगे। तो डेनीजन निवासी वासी, क्रिपल हुंदा पाहज विकलांग, ऑप्शन सी कारनेज हुंदा कतलेआम हत्याकांड, ऑप्शन 4 इलिटरेट अनपढ़। यस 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 बहुत वधिया जी, बहुत वधिया अमरजीत सिंह जी, डोंट लाफ ऑन क्रिपल। यस डेनीजन निवासी वासी, क्रिपल की हुंदा अपाहज विकलांग, कारनेज की हुंदा कतलेआम, इलिटरेट की हुंदा
अनपढ़। यस डेनिजन, यस यस डेनिजन, वासी निवासी। क्रिपल इज अपाहज विकलांग, कार्नेज कत्लेआम, हत्याकांड इलिटरेट अनपढ़। अच्छा इट वाले क्वेश्चन का पूछ रहे हो सरवन सिंह जी, तो इट वाले का सी इट चुकदे नू, जेड़ा पत्थर वाला सी वो इट चुकदे नू पत्थर चुकना, इट चुकदे नू पत्थर चुकना मतलब वो पत्थर आना सी। बिल्कुल बिल्कुल, अगर कोई क्वेश्चन रह जावे तो मैं तो पूछ लियो जी, जे थोड़ा मैं वैसे दस्या सी अगर थोड़ी वीडियो उस टाइम पीछे होगी या फिर किवें, तो इट चुकदे नू पत्थर चुकना पत्थर आएगा। बिल्कुल जी, तो जरूर जी कल नहीं मिलेंगे हूँ आप, कल दे मॉक टेस्ट दे विच वीडियो लाइक जरूर कर दियो जी सारे कैंडिडेट। तो बहुत वधिया जी, किवें लग्या मॉक टेस्ट मैं दस जरूर दियो, कल नहीं मिलेंगे जी आप हूँ कल दे मॉक टेस्ट दे विच, बने रहो कोई भी जानकारी आई होर भी वधिया क्वेश्चन इंपोर्टेंट क्वेश्चन सारे थोड़े लिए डेली लैके आने हैं, तो डेली होर भी क्वेश्चन वधिया लैके आवेंगे। 9 बजे राइट आ जाया करो जी सारे कैंडिडेट, बने रहो साढ़े नाल। किवें लग्या जी मॉक टेस्ट? कल नूं मिलांगे जी आपां, इदों भी वधिया क्वेश्चन होर भी क्वेश्चन ले आवेंगे, तो बने रहो जी कोई भी जानकारी आई सब तो पहला थोन देवांगे सब तो पहला। कोई कमी पेशी लगे तो मैं जरूर दस दियो जी। यस यस राधना रानी जी बहुत बहुत धन्यवाद, बहुत बहुत थैंक यू। ओके जी, कल नू मिलांगे जी आप हम कल दे मॉक टेस्ट दे विच, बहुत बहुत धन्यवाद जी, बहुत बहुत शुक्रिया।